जस्ट टीवी देख रहे हो तुसीं, मैं केपी सिंह टू द पॉइंट तुहाडा सब दा स्वागत करता है। आरएसएस ते जिस नूं पंजाबी विच असीं संघ कहिंदे आ, संघ दे खिलाफ श्रोमणी कमेटी ने एक मता पाया। जनरल इजलास सीगा, सालाना इजलास सीगा श्रोमणी कमेटी दा, उहदे विच अहम मते पाए गए ते अहम मतियां दे विच एक मता इह वी है। ते इस मते विच जिहड़े सवाल चुके गए आ, उह इह कहा गया कि घट गिणतियां नूं दबाउण वालियां चालां दी विरोधता करनी चाहीदी है। उन्होंने यह भी कहा कि भारत सरकार नूं असीं इस बाबत कह रहे हैं ते दखलदाजी करके घट गिणतियां नूं निशाना बनाया जा रहा। इहो जिहियां गल्लां उस मते विच कीतियां गईआं ने ते इस मते दा मकसद है कि इस नूं समझण दी कोशिश की जा रही है। असीं इंतजार कर रहे सी जनरल इजलास तों बाद कोई पोलिटिकल इनते कमेंट्स होणगे जां होर धार्मिक कमेंट्स होणगे, उह कमेंट्स नहीं आए। उह इंतजार करन तों बाद असीं इह चर्चा शुरू कर रहे हैं कि सानू पता लगना चाहिए कि इस मते का मकसद है की है। तो इस करके असं सवाल पूछ रहे हैं, संघ खिलाफ श्रोमणी कमेटी का मता क्यों? पहला सुन लीए एसजीपीसी की प्रधान जगीर कौर ने की किया कि श्रोमणी अकाली दल के प्रधान सुखबीर सिंह बादल ने की नहीं किया, उस दोनों सुन लिया। बेलोड़ी दखलअंदाजी जिहड़ी अज आरएसएस साडे धर्म विच जां घट गिणतियां दे विच कोई दखलअंदाजी दे रही है, ये सरकारां बेलोड़ी दखलअंदाजी बंद कर और जिहड़े साडे धार्मिक कम्मां विच जां धार्मिक स्थानां दे उत्ते बेलोड़ी दखलअंदाजी करदे उन्हां नूं नत्थ पाउण तां जो ये लोग जिहड़े है नकेल पा के सांभे जा सकन ते साडे धर्म दे विच कोई अधर्म ना हो सके। सर एसजीपीसी ने आरएसएस दे खिलाफ मता पास कर लेता कि धार्मिक जिहड़े ठीक है भाई रिलीजन ने या धार्मिक साडी जिहड़े रिचुअल्स हुंदे ने ओहदे विच जिहड़ी है गड़बड़ पैदा कर रही है, रुकावट पैदा कर रही है आरएसएस। एसजीपीसी इंडिपेंडेंट अधिकार है जी, सो उन्हां दे एसजीपीसी दे कोई फैसले ते मैं कोई कमेंट नहीं करना चाहुंदा। इस सवाल से बहस करांगे, पैनल साडा मौजूद है, उन्हां तुहाडा तारफ करा रहे हैं फटाफट ते उस तों बाद डिबेट शुरू करांगे। मालवन सिंह माली पोलिटिकल कमेंटेटर ने ते सिख सियासत नूं चंगी तरह समझदे आ। गुरचरण सिंह गरेवाल एसजीपीसी दे मैंबर है, श्रोमणी अकाली दल दे नुमाइंदे आ। गरेवाल साहब तुहाडा बहुत स्वागत है। डॉक्टर मेजर ए पी सनवारिया आरएसएस नाल जुड़े हुए हैं, भारतीय जनता पार्टी के सीनियर लीडर है। सनवारिया साहब तुहाडा बहुत स्वागत है। सुदेव सिंह रोपड़ कांग्रेस से बुला रहे हैं, रोपड़ साहब तुहाडा बहुत स्वागत है। सब तो पहला सवाल गुरचरण सिंह गरेवाल तुहानूं करना चाहूँगा। गरेवाल साहब सर, ये मता पाउण दी लोड़ क्यों पै गई? गरेवाल साहब कोई इहनूं लोड़ कोई इह गल आपां शब्द वरतीए वी लोड़ क्यों पै, इहो जी कोई गल नहीं। देखो श्रोमणी गुरद्वारा प्रबंधक कमेटी इक चुणी हुई संस्था, लोग चुन के भेजते हैं, लोग सिखां दीआं भावनावां दी तर्जमानी करदी आ। समय समय दे नाल जिहड़ी गल सिखां दे जिहन दे अंदर आउंदी आ, सिखां दे अंदर फिक्रमंदी हुंदी आ, उस संबंधी उस दी गल कीती जांदी आ। ते इह जिहड़ा साडा बजट इजलास आ अपने आप दे विच बड़ा बड़ा महत्वपूर्ण हुंदा, सारे जिन्ने साडे वख-वख धिरां दे जां कह लो वख-वख धड़ियां दे लोग जिहड़े आ सारे इकट्ठे हुंदे आ, फिर उत्थे बह के इस तरह के मते पास किए जाते हैं। तो यह गल जी कही आज कोई असी कोई बहुत वाला कोई नवी गल नहीं कर दिती। मैं जे इजाजत हो मैं सिर्फ दो लाइना दी पढ़ के सुना कि ये की गलत किया गया। बोलो जी बोलो। मते विच मते च लिखा गया भारत एक बहुत धर्मी बहुभाषाई है बहुवर्गी देश है, इसकी सुंदरता इसे विच ही है कि इत्थे हर धर्मां दे लोकां नूं संविधान ने बराबरता दिती हुई है। सच है कि देश की आजादी च हर धर्म का वड्डा योगदान है। तो पिछले समय च आर एस एस वालों देश नूं हिंदू राष्ट्र बनाउण दीआं कोशिशां दे मद्देनजर इत्थे जिहड़े धार्मिक लोकां दी आजादी नूं दबाया जा रिहा, इहदे विच कोई गलत गल कही नहीं जी। सारिआं नूं सानूं सहमत होना चाहीदा। ठीक है। ते गरेवाल साहब वड्डी गरेवाल साहब सब नूं सहमत होना चाहीदा। गरेवाल साहब इह मता पा के सर कित्थे भेजिआ तुसीं? केंद्र सरकार नूं भेजिआ? ਨਹੀਂ ਜੀ, ਕੇਂਦਰ ਸਰਕਾਰ ਨੂੰ ਮਤਾ ਨਹੀਂ ਭੇਜਿਆ ਜਾਂਦਾ। ਇਹ ਮਤੇ ਜਿਹੜੇ ਆ ਇਹ ਇਹ ਸੰਸਥਾ ਦੇ ਵੱਲੋਂ ਪਾਏ ਜਾਂਦੇ ਆ। ਫਿਰ ਅਸੀਂ ਇਹ ਗੱਲ ਲਿਖੀ ਆ, ਇਹ ਗੱਲ ਲਿਖੀ ਆ ਕਿ ਅਸੀਂ ਸ਼੍ਰੋਮਣੀ ਕਮੇਟੀ ਦਾ ਜਿਹੜਾ ਇਜਲਾਸ ਜਿਹੜਾ ਵਾ ਸੁਚੇਤ ਕਰਦਾ, ਭਾਰਤ ਸਰਕਾਰ ਸੁਚੇਤ ਕਰਦਾ ਹੈ। ਤੇ ਅਸੀਂ ਇਸ ਸੰਬੰਧੀ ਜ਼ਰੂਰਤ ਪਈ ਤਾਂ ਸਾਡਾ ਵਫਦ ਜਿਹੜਾ ਵਾ ਉਹ ਰਾਸ਼ਟਰਪਤੀ ਨੂੰ ਮਿਲੇਗਾ।
नहीं मैं ता ही पूछा सर तुसी लिखा ना भारत सरकार नूं सुचेत करदा मेरे कोल वी उह 17 पईआं सर ते भारत सरकार नूं सर किवें दसोगे मीडिया राही दसोगे देखो हां किड्डा वधिया माध्यम आ तुहाडे वर्गे एडे वधिया लोक ने ते तुहाडे कोल मंच आ असीं अज तुहाडे कोल इस गल लई तुसी इहनूं ठीक समझिआ प्रेस मीडिया राही असीं इह गल कही आ ते जे सानूं इस तों अगे दी लोड़ पई ते उह वी असीं करांगे ठीक है गरेवाल साहब मते तक सीमित रहोगे जां हुक्मनामे तक वी जाओगे नहीं जी चलो ये मैं कह नहीं सकता क्योंकि हुक्मनामा बड़ी उच्च संस्था वालों किया जाता तख्त साहबान जो रुतबा बहुत बड़ा मैं उन्होंने गल मैं छोटा बंदा छोटा मूँह हाँ तो मैं एडी औकात का मालिक नहीं कि मैं उस बारे गल कर ठीक है सुनवारिया साहब आर एस एस का या बीजेपी का कोई टेक नहीं आया सर इन नहीं नहीं सब टेक तुम डिबेट रखी तो मैं टेक बैठा आप जी के सामने हाँ बोलो इसका मतलब है जो गल हूँ मैं सुनाया कि जागीर कौर जी एक बहुत सुलझे हुए विद्वान बहुत ही दूसरी हैं उन्होंने सिख संगत के बारे में सिख धर्म के बारे में बहुत ज्ञान है और जदों तो उन्होंने चेयरमैन बहुत सारी चीज़ा जिदा उन्होंने सिख धर्म के कानून कीतिया ने परसों ही सचखंड में जोड़े बतासे बढ़ते सी वह बंद करके मतलब ये कहने का मतलब है कि उन्होंने जिनी चेंजिंग की ने देखो असं फिर रुकते सी तो की कहते आदमी आता से समान आप खुद लेके जाते थे गैसट हाउस हूँ इन्होंने बीबी जागीर कौर ने की किया कि उन्होंने एक सेवादार तू बड़े इज्जत दे जो धर्म आप इशू तो रहिए सुनारे साहब आप इशू तो रहिए सर आप पतासों की गल भी कर ली सर आप ना करिए ना सर आप इशू तो रहिए मैं इशू पे आ रहा हूं साहब जी हाँ। मैं ये कहना चाहता है कि आरएसएस और सूफीज्म विच कोई भी कंट्रावर्सी नहीं है हाँ। साडे तो आरएसएस विच सिख संगत है संगत वर्ड गुरुमुखी विच कहंदे ने देखो सब तो पहले तो के पी जी मैं कहना था इत्थे वर्ड आओ सिख सब तो पहले सिख चलता है और सिख का मतलब है स्टूडेंट और ये स्टूडेंट संस्कृत का वर्ड है जो वेद तो आया है हूँ आगे चलिए गुरु नानक देखिए सुनारे साहब प्लीज़ प्लीज़ सर सुनारे साहब सर सुन लो सर सर तुम सिखा की परिभाषा ना समझा रहे हो सर सिखा की परिभाषा सिखा सिख सब पे समझ जाएंगे सर सर मैं तो सुनारे साहब सवाल ही तुम्हें कर रहा थोड़ी संस्था से इन्होंने एडे वे सवाल चुकते हैं थोड़ी संस्था चुप बैठी सर मुँह देखती पी है तो कोई चक्कर नहीं तो तुम ये मानते हो कि जेडे इल्जाम लाए वो सही है नहीं नहीं देखिए के पी जी मैं फिर वही तो मैं समझा रहा 2004 एक बात आई सी का पता आया सी तो कम्युनिकेशन तो सबसे ओपन के देखो साढ़े वास्ते सिख कौम बहुत ही इज्जतदार है सारे सिख गुरुआ नू साढ़े सारे आरएस दे चलो ठीक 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 है सुन रहे सर वापस आऊंगा सर वापस आऊंगा असं भी नहीं चाहते सर किसी कौम में कोई फुट पवे असं इसलिए डिबेट नहीं करते असं कहने तुहाडा जिहड़ा स्टैंड है पता होना चाहिए असदेव सिरोपट कांग्रेस का स्टैंड की है जिहड़ा इन्होंने मता पाया एस जी पी सी ने कांग्रेस सपोर्ट कर दी है वेलकम कर दी है सुदेश सिंह रोपट नहीं देखो गल ये है भी के पी जी कांग्रेस का इस एक एस जी पी सी के मते सपोर्ट करना या ना सपोर्ट करने का मतलब ही नहीं बनता ए जी एस जी पी सी है वह एक सिखा की सरमौर संस्था यू कोई ड्राई नहीं कर सकता एक बड़ी सच्चाई वाली गल है हुण उन्होंने यह मता पाया है ये हुण उन्होंने विवेक तो छड़नी चाहिए है भी उन्होंने अज उन्होंने की लोड़ पैगी पहला यही बीबी जगीर कौर होनी मिनिस्टर रहे ने और वह बीजेपी के नाल ही रहे ने और बीजेपी ते आरएसएस दे विच जे कोई फर्क लगता है इन्हों खैर इन्हों दे मैं उन्हों भी इन्हों दी गल विवेक नहीं छड़दा दूजी गल ए मेरे ख्याल दे विच गुरु ग्रंथ साहब की हाजरी दे विच खड़ के भी इन्होंने पहले प्रधान साहब मोदी साहब के सोले गाते रहे हैं ईवन उस कई गलों से झूठ भी उन्होंने बोलिया उस गलों के उत्ते मैं उन्होंने गलों जाना नहीं चाहता इस करके ये हूँ असी तो एस जी पी सी के प्रधान साहब तो इन्हों की जनरल बॉडी के विवेक से है गल भी इन्हों हूँ की खतरा लग्या और पहला आर एस एस तो क्यों नहीं खतरा ये तो इन्होंने विवेक से गल है चलो कांग्रेस को आर एस एस तो कोई खतरा तो नहीं कांग्रेस ऑलवेज आर एस एस के खिलाफ है अज की नहीं और कांग्रेस ने आर एस एस से बैन भी लाया थी जो साढ़े देश के जोड़े होम मिनिस्टर से वह सरदार पटेल थी इस करके इस गल का कोई रट्टा ही नहीं कांग्रेस की आइडियोलॉजी ते आरएसएस एकदम अपोजिट शुरू तो रही है मैं आ रहा सुनारे साहब आ रहा कि कांग्रेस डिमांड करती है एस जी पी सी आर एस एस से बैन लावे
ਮੈਂ ਕਹਿੰਦਾ ਦੇਖੋ ਗੱਲ ਇਹ ਹੈ ਜੀ ਜਿਹੜੇ ਜਿਹੜੀ ਇੱਕ ਐਸਜੀਪੀਸੀ ਹੈ ਉਹਦੇ ਵਿੱਚ ਸਾਡੀ ਪਾਰਟੀ ਦਾ ਦਖਲ ਦੇਣ ਦਾ ਮਤਲਬ ਹੀ ਨਹੀਂ ਬਣਦਾ ਸਰ ਮੈਂ ਦਖਲ ਦੀ ਗੱਲ ਹੀ ਨਹੀਂ ਕਰਦਾ ਪਿਆ ਸਰ ਦਖਲ ਦੀ ਗੱਲ ਹੀ ਨਹੀਂ ਕਰਦਾ ਪਿਆ ਸਰ ਮੈਂ ਤਾਂ ਇਹ ਕਹਿ ਰਿਹਾ ਕਿ ਕਾਂਗਰਸ ਵਿੱਚ ਵੀ ਸਰ ਸਿੱਖ ਚਿਹਰੇ ਹੈਗੇ ਆ ਨਾ ਉਹ ਡਿਮਾਂਡ ਕਰਦੇ ਐਸਜੀਪੀਸੀ ਤੋਂ ਜਿਹੜੇ ਸਾਡੇ ਦੇਖੋ ਗੱਲ ਇਹ ਜਿਹੜੇ ਸਿੱਖ ਚਿਹਰੇ ਹੈ ਉਹ ਜਦੋਂ ਜਿਹੜਾ ਕੋਈ ਸ਼੍ਰੋਮਣੀ ਕਮੇਟੀ ਮੈਂਬਰ ਹੈ ਜਾਂ ਸ਼੍ਰੋਮਣੀ ਕਮੇਟੀ ਦੇ ਜਨਰਲ ਹਾਊਸ ਦਾ ਇਹ ਮਤ ਹੈ ਉਹ ਸ਼੍ਰੋਮਣੀ ਕਮੇਟੀ ਦੇ ਵਿੱਚ ਉਹ ਹੋਵੇ ਚਲੋ ਚਲੋ ਠੀਕ ਹੈ ਸਰ ਵਿਧਾਨ ਸਭਾ ਵਿੱਚ ਕਾਂਗਰਸ ਬਹੁਤ ਬੋਲਦੀ ਰਹੀ ਹੈ ਸਰ ਸ਼੍ਰੋਮਣੀ ਕਮੇਟੀ ਤੇ ਇਸ ਲਈ ਸਵਾਲ ਕਰ ਰਿਹਾ ਇੱਕ ਛੋਟਾ ਬ੍ਰੇਕ ਲਊਂਗਾ ਬ੍ਰੇਕ ਤੋਂ ਵਾਪਸ ਆਵਾਂਗੇ ਨਿੰਦਾ ਮਤੇ ਨਾਲ ਅਕਾਲੀ ਭਾਜਪਾ ਤੇ ਕਿਹੜੇ ਸਵਾਲ ਉੱਠਦੇ ਆ ਇਹ ਸਵਾਲ ਵੀ ਉੱਠਣੇ ਲਾਜ਼ਮੀ ਹੈ ਤੇ ਇਹਨਾਂ ਸਵਾਲਾਂ ਦੇ ਜਵਾਬ ਵੀ ਲਵਾਂਗੇ ਪਰ ਆਰਐਸਐਸ ਵਿਰੁੱਧ ਐਸਜੀਪੀਸੀ ਜੇ ਮਤਾ ਪਹੁੰਚੀ ਇਹਦਾ ਏਜੰਡਾ ਹੈ ਕੀ ਹੈ ਵਾਪਸ ਆ ਕੇ ਸਵਾਲ ਹੋਵੇਗਾ ਜ਼ਰੂਰ ਖਿਲਾਫ ਸ਼੍ਰੋਮਣੀ ਕਮੇਟੀ ਦੇ ਪਾਏ ਮਤੇ ਵਿੱਚ ਕਿੰਨੀ ਸਿਆਸਤ ਮਾਲੀ ਸਾਹਿਬ ਸਰ ਤੁਸੀਂ ਕਹਿੰਦੇ ਹਾਂ ਕਿ ਮੁੱਦੇ ਨੂੰ ਨਖੇੜ ਕੇ ਦੇਖਣਾ ਚਾਹੀਦਾ ਅਤੇ ਅਸੀਂ ਕੋਸ਼ਿਸ਼ ਕਰਦੇ ਹਾਂ ਸਰ ਮੁੱਦੇ ਨੂੰ ਨਖੇੜ ਕੇ ਦੇਖੀਏ ਪਰ ਸਵਾਲ ਜਿਹੜਾ ਸਾਹਮਣੇ ਆ ਰਿਹਾ ਉਹ ਇਹੀ ਆ ਰਿਹਾ ਕਿ ਸਿਆਸਤ ਦੇ ਕਰਕੇ ਸਭ ਕੁਛ ਕੀਤਾ ਗਿਆ ਅਕਾਲੀ ਭਾਜਪਾ ਗੱਠਜੋੜ ਟੁੱਟਿਆ ਅਤੇ ਹੁਣ ਨਿੰਦਾ ਮਤਾ ਪਾ ਦਿਓ ਮਾਲੀ ਸਾਹਿਬ ਤੁਸੀਂ ਵੀ ਇਉਂ ਸਮਝਦੇ ਹੋ ਜਾਂ ਤੁਹਾਨੂੰ ਲੱਗਦਾ ਕਿ ਇਹ ਐਵੇਂ ਸਮੇਂ ਤੋਂ ਪਹਿਲਾਂ ਆਪਾਂ ਇਹ ਗੱਲਾਂ ਕਰ ਰਹੇ ਪਏ ਹਾਂ ਨਹੀਂ ਜੀ ਸਮੇਂ ਦੀ ਗੱਲ ਆ ਬਹੁਤ ਢੁਕਵੀਂ ਗੱਲ ਆ ਪਰ ਅਕਾਲੀ ਦਲ ਵੱਲੋਂ ਵੀ ਕਾਂਗਰਸ ਵੱਲੋਂ ਵੀ ਆਰਐਸਐਸ ਵੱਲੋਂ ਵੀ ਇਹ ਮਤੇ ਨੂੰ ਉਲਝਾਇਆ ਜਾ ਰਿਹਾ ਰੌਲਾ ਕੀ ਹੈ ਜੀ ਸਿੱਖਾਂ ਦਾ ਅਕਾਲੀ ਦਲ ਦਾ ਦੋ ਪੱਧਰਾਂ 'ਤੇ ਸਟੈਂਡ ਆ ਇੱਕ ਤਾਂ ਸਿੱਖ ਵਿਚਾਰਧਾਰਾ ਸਿੱਖ ਸੋਚ ਆ ਸਿੱਖ ਪ੍ਰਬੰਧ ਆ ਇੱਕ ਆਰਐਸਐਸ ਦੀ ਵਿਚਾਰਧਾਰਾ ਸੋਚ ਆ ਪ੍ਰਬੰਧ ਆ ਇਹਦੇ ਵਿੱਚ ਟਕਰਾਅ ਭਾਰਤ ਕਿਹੋ ਜਿਹਾ ਹੋਵੇ ਕਿਹੋ ਜਿਹਾ ਬਣਨਾ ਚਾਹੀਦਾ ਕਿਹੋ ਜਿਹਾ ਰਾਜ ਪ੍ਰਬੰਧ ਹੋਣਾ ਚਾਹੀਦਾ ਇਹਦੇ ਵਿੱਚ ਸਿੱਖ ਫਲਸਫੇ ਨਾਲ ਵੀ ਟਕਰਾਅ ਆਰਐਸਐਸ ਦੇ ਨਾਲ ਅਤੇ ਸਿਆਸੀ ਤੌਰ 'ਤੇ ਅਕਾਲੀ ਦਲ ਦੀਆਂ ਨੀਤੀਆਂ ਦਾ ਵੀ ਟਕਰਾਅ ਦੂਜਾ ਸਵਾਲ ਆ ਸਰਕਾਰ ਪੱਧਰ 'ਤੇ ਆਰਐਸਐਸ ਇਸ ਗੱਲ ਤੋਂ ਨਿਕਲ ਜਾਂਦੀ ਆ ਕਿ ਅਸੀਂ ਕੋਈ ਸਿਆਸੀ ਪਾਰਟੀ ਨਹੀਂ ਜੀ ਅਸੀਂ ਕੋਈ ਧਿਰ ਨਹੀਂ ਜੀ ਪਰ ਜਿਹੜੀ ਅੱਜ ਹਕੂਮਤ ਆ ਉਹਦੇ ਰਾਹੀਂ ਆਰਐਸਐਸ ਆਪਣੀ ਵਿਚਾਰਧਾਰਾ ਆਪਣੀ ਸਿਆਸਤ ਲਾਗੂ ਕਰਦੀ ਆ ਅਕਾਲੀ ਦਲ ਮੋਦੀ ਸਰਕਾਰ ਦੇ ਖਿਲਾਫ ਮਤਾ ਪਾਉਣ ਦੀ ਥਾਂ ਕੇਂਦਰ ਸਰਕਾਰ ਨੂੰ ਦਖਲ ਅੰਦਾਜ਼ੀ ਕਰ ਰਹੀ ਆ ਉਹਦੇ ਪਿੰਨ ਪੁਆਇੰਟ ਕਰਨ ਦੀ ਥਾਂ ਇਹਨੂੰ ਧਲਕਾ ਕੇ ਆਰਐਸਐਸ ਵੱਲ ਲੈ ਗਈ ਆਰਐਸਐਸ ਦੀ ਤੁਹਾਡੀ ਵਿਚਾਰਧਾਰਾ 'ਤੇ ਕੀ ਪ੍ਰਭਾਵ ਆ ਗੁਰਦੁਆਰੇ ਪ੍ਰਬੰਧ 'ਤੇ ਕੀ ਪ੍ਰਭਾਵ ਆ ਸਿੱਖ ਇਤਿਹਾਸ ਦੀ ਵਿਆਖਿਆ ਮਾਲੀ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਡਾਈਵਰਟ ਕੀਤਾ ਗਿਆ ਸਿੱਧਾ ਕੇਂਦਰ ਸਰਕਾਰ ਨੂੰ ਕਹਿਣ ਦੀ ਬਜਾਏ ਆਰਐਸਐਸ ਵੱਲ ਇਹਨਾਂ ਨੇ ਲਿਜਾ ਗਿਆ ਮੁੱਦਾ ਸਰ ਮਾਲੀ ਸਾਹਿਬ ਸਵਾਲ ਇਹ ਹੈਗਾ ਮੈਂ ਇੱਕ ਸਵਾਲ ਕੀਤਾ ਸੀ ਗਰੇਵਾਲ ਸਾਹਿਬ ਨੂੰ ਇਹ ਮਤਾ ਪਾ ਕੇ ਸਰ ਆਪਦੇ ਕੋਲ ਹੀ ਰੱਖ ਲੈਂਦੇ ਆ ਤੁਹਾਨੂੰ ਤਾਂ ਸਾਰਾ ਕੁਝ ਪਤਾ ਮਾਲੀ ਸਾਹਿਬ ਏਜੰਡੇ ਕਿਵੇਂ ਪੈਂਦੇ ਆ ਕਿਵੇਂ ਸਭ ਕੁਝ ਹੁੰਦਾ ਅਕਾਲੀ ਦਲ ਇੱਕ ਇਹੋ ਜਿਹੀ ਮਨੋਹਰ ਪਾਰਟੀ ਆ ਇਹਦੇ ਖਜ਼ਾਨੇ 'ਚ ਸਾਰੇ ਹਥਿਆਰ ਰੱਖੇ ਹੋਏ ਨੇ ਇਹ ਪੰਜਾਬੀ ਪਾਰਟੀ ਵੀ ਆ ਇਹ ਸਿੱਖਾਂ ਦੀ ਪਾਰਟੀ ਵੀ ਆ ਸ਼੍ਰੋਮਣੀ ਕਮੇਟੀ ਵੀ ਹੱਥ ਥੋਕਾ ਵੀ ਆ ਸ਼੍ਰੋਮਣੀ ਕਮੇਟੀ ਆਜ਼ਾਦ ਵੀ ਆ ਸ਼੍ਰੋਮਣੀ ਕਮੇਟੀ ਦਾ ਅਸਲ 'ਚ ਸ਼੍ਰੋਮਣੀ ਕਮੇਟੀ ਉਹੀ ਬੋਲੀ ਬੋਲਦੀ ਆ ਜਿਹੜੀ ਉਹਦੇ ਕੰਨ 'ਚ ਫੂਕ ਮਾਰੀ ਜਾਂਦੀ ਆ ਸਿੱਖਾਂ ਦੀ ਭਾਵਨਾਵਾਂ ਦੀ ਤਰਜਮਾਨੀ ਕਦੋਂ ਕੀਤੀ ਆ ਜੀ ਸ਼੍ਰੋਮਣੀ ਕਮੇਟੀ ਨੇ ਅਕਾਲੀ ਦਲ ਬਾਦਲ ਦੇ ਸਿਆਸੀ ਹਿੱਤਾਂ ਦੀ ਤਰਜਮਾਨੀ ਕੀਤੀ ਆ ਚਾਹੇ ਤੁਸੀਂ ਸਰਸੇ ਬਾਰੇ ਹੁਕਮਨਾਮੇ 'ਤੇ ਲੈ ਲਓ ਚਾਹੇ ਹੁਣ ਲੈ ਲਓ ਹੁਣ ਅਕਾਲੀ ਦਲ ਦੀ ਟੁੱਟ ਗਈ ਭਾਜਪਾ ਨਾਲ ਤੇ ਭਾਜਪਾ ਪੰਜਾਬ ਦੇ ਵਿੱਚ ਉਹੀ ਹਿੰਦੂ ਤੇ ਸਿੱਖ ਦਾ ਮਸਲਾ ਉਭਾਰ ਰਹੀ ਆ ਤੇ ਅੱਜ ਅਕਾਲ ਤਖ਼ਤ ਦਾ ਜਥੇਦਾਰ ਆ ਜਿਹੜਾ ਕਹਿੰਦਾ ਸੀ ਕਿਸਾਨਾਂ ਨਾਲ ਅੰਦੋਲਨ ਆ ਜੀ ਸਾਡਾ ਕੋਈ ਤਲਕ ਹੀ ਨਹੀਂ ਉਹ ਕਹਿੰਦਾ ਸਿੱਖੀ ਦੀ ਹੋਂਦ ਨੂੰ ਖਤਰਾ 26 ਜਨਵਰੀ 'ਤੇ ਜੋ ਕੁਛ ਕੀਤਾ ਹੋਇਆ ਕੋਈ ਗਲਤ ਨਹੀਂ ਹੋਇਆ ਇਹਦੇ ਲਈ ਅਕਾਲੀ ਦਲ ਇਹਦੇ ਲਈ ਸਾਂਝੇ ਮੋਰਚੇ ਦੇ ਕਿਸਾਨ ਜ਼ਿੰਮੇਵਾਰ ਨੇ ਆਉਣ ਵਾਲੇ ਸਮੇਂ 'ਚ ਜਿਹੜੀ ਪੰਜਾਬ ਦੇ ਵਿੱਚ ਇਹਨਾਂ ਨੇ ਸਿਆਸਤ ਖੇਡਣੀ ਆ ਬਿਲਕੁਲ ਬਿਲਕੁਲ ਉਹੀ ਪੈਂਤੜਾ ਉਭਾਰਿਆ ਜਾ ਰਿਹਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੱਜ ਤੱਕ ਮੋਦੀ ਦੀ ਪੈੜ 'ਚ ਪੈੜ ਧਰਦਾ ਰਿਹਾ ਜਿਹਨੇ ਜੰਮੂ ਕਸ਼ਮੀਰ ਦਾ ਜਿਹੜਾ ਖਾਤਮਾ ਹੋਇਆ ਆਰਐਸਐਸ ਦੀ ਜਿਹੜੀ ਪਾਲਿਸੀ ਆ ਉਹਦੇ ਡਟ ਕੇ ਮੋਹਰ ਲਾਈ ਆ ਆਪਦੇ ਸਾਰੇ ਕਾਸੇ ਸਿਧਾਂਤਾਂ ਨੂੰ ਤਲਾਂਜਲੀ ਦੇ ਕੇ ਲਾਈ ਆ ਜਿਹਨੇ ਅੱਜ ਤੱਕ ਕਾਨੂੰਨ ਤਾਂ ਰੱਦ ਕੀਤੇ ਨੇ ਪਰ ਐਂ ਕਹਿ ਕੇ ਨਹੀਂ ਰੱਦ ਕੀਤੇ ਵੀ ਫੈਡਰਲ ਢਾਂਚੇ ਤੇ ਹਮਲਾ ਰਾਜਾਂ ਦੇ ਹੱਕਾਂ ਤੇ ਹਮਲਾ ਸੋ ਇਸ ਕਰਕੇ ਆਰਐਸਐਸ ਦੀ ਵਿਚਾਰਧਾਰਾ ਉਹ ਕਿਵੇਂ ਭਾਰਤੀ ਸਟੇਟ ਸਰਕਾਰ ਰਾਹੀਂ ਪ੍ਰਬੰਧਕੀ ਹਮਲੇ ਕਰ ਰਹੀ ਆ ਕਿਵੇਂ ਦਖਲ ਦੇ ਰਹੀ ਆ ਉਹ ਤੋਂ ਟਾਲਾ ਵੱਟ ਕੇ ਆਰਐਸਐਸ ਬਾਰੇ ਰਸਮੀ ਗੱਲ ਕਰਤੀ ਤੇ ਖੇਡ ਉਹੀ ਖੇਡਣਗੇ ਇਹ ਪੰਜਾਬ 'ਚ ਹਿੰਦੂ ਸਿੱਖ ਵਾਲੀ ਮੁੜ ਕੇ ਇਕੱਠੇ ਵੀ ਹੋਣਗੇ ਇਹ ਵੀ ਵੇਖ ਲਿਓ ਤੁਸੀਂ ਗਰੇਵਾਲ ਸਾਹਿਬ ਸਰ ਮੈਨੂੰ ਇਹਨਾਂ ਸਵਾਲਾਂ ਦਾ ਨਹੀਂ ਪਤਾ ਸੀਗਾ ਮਾਲੀ ਸਾਹਿਬ ਨੇ ਥੋੜ੍ਹਾ ਜਿਹਾ ਇਹਨਾਂ ਸਵਾਲਾਂ 'ਤੇ ਚਾਨਣਾ ਪਾਇਆ ਗਰੇਵਾਲ ਸਾਹਿਬ ਇਹ ਤੁਹਾਡੀ ਸਾਂਝੀ ਚਾਲ ਹੈ ਹਿੰਦੂ ਸਿੱਖ ਵੋਟ ਕੰਸੋਲੀਡੇਟ ਕਰਨਾ ਪੰਜਾਬ ਦੇ ਵਿੱਚ ਅਤੇ ਤੁਸੀਂ
ਇੱਕੋ ਰਸਤੇ ਤੇ ਚੱਲਦੇ ਪਏ ਹੋ। ਮਾਲੀ ਸਾਹਿਬ ਇਹ ਕਹਿ ਰਹੇ ਆ, ਗਰੇਵਾਲ ਸਾਹਿਬ ਦੇਖੋ ਜੀ, ਮੈਂ ਮਾਲੀ ਸਾਹਿਬ ਦਾ ਸਤਿਕਾਰ ਕਰਦਾ, ਵਿਚਾਰ ਆਪੋ ਆਪਣੇ ਆ, ਆਪੋ ਆਪਣਾ ਨਜ਼ਰੀਆ। ਉਹ ਮਾਲੀ ਸਾਹਿਬ ਦੀ ਜਿਹੜੀਆਂ ਇਹ ਦੋ ਇੱਕ ਗੱਲ ਕਹੀ ਆ ਇਹਨਾਂ ਨੇ, ਮੈਂ ਇਹਦੀ ਪੁਸ਼ਟੀ ਕਰਦਾ। ਇਹਨਾਂ ਨੇ ਕਿਹਾ ਵੀ ਆਰ ਐਸ ਐਸ ਦੀ ਵਿਚਾਰਧਾਰਾ ਤੇ ਸਿੱਖ ਫਲਸਫਾ ਇਹ ਆਪਸ ਵਿੱਚ ਟਕਰਾਅ ਰੱਖਦਾ ਬੁਨਿਆਦੀ ਤੌਰ ਤੇ। ਦੇਖੋ ਸ਼੍ਰੋਮਣੀ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀਆਂ ਭਾਵਨਾਵਾਂ ਦੀ ਗੱਲ ਕਰਦੀ ਆ, ਸੋ ਇਸ ਕਰਕੇ ਜਿਹੜੀ ਗੱਲ ਅਸਲ ਦਿਖਾਈ ਦੇ ਰਹੀ ਆ ਹੁਣ ਇਹ ਸਾਨੂੰ ਕੱਲਿਆਂ ਨੂੰ ਨੀ ਦਿਖਾਈ ਦੇ ਰਹੀ। ਤੇ ਇਹ ਗੱਲ ਦਾ ਅਸੀਂ ਅੱਜ ਨੀ ਵਿਰੋਧ ਕਰ ਰਹੇ, ਜਿਹੜਾ ਹਿੰਦੂ ਰਾਸ਼ਟਰ ਦਾ ਨਾਰਾ ਦਿੱਤਾ ਜਾ ਰਿਹਾ, ਜਦੋਂ ਦਾ ਦਿੱਤਾ ਜਾ ਰਿਹਾ ਅਸੀਂ ਉਦੋਂ ਤੋਂ ਲੈ ਕੇ ਵਿਰੋਧ ਕਰਦੇ ਹਾਂ। ਚਾਹੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਹਿਦਰ ਸਾਹਿਬ ਦੀ ਗੱਲ ਹੋਵੇ, ਚਾਹੇ ਕੋਈ ਵੀ ਗੱਲ ਹੋਵੇ, ਪਿਛਲੇ ਸਮੇਂ ਜੋ ਮਤੇ ਪਾਏ ਗਏ ਉਹ ਇਹ ਅੱਜ ਨੀ ਹੈਗਾ। ਪਰ ਮੈਂ ਇੱਥੇ ਇੱਕ ਗੱਲ ਮਤਲਬ ਗੱਲ ਨਿਸਰੇ ਕਰਨੀ ਚਾਹੁੰਦਾ ਜਿਹਦਾ ਗਲਤ ਭੁਲੇਖਾ ਨਾ ਪੈ ਜਾਵੇ। ਦੇਖੋ ਮੈਂ ਜਾਤੀ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਥੇ ਵਿਚਾਰ ਆਈ ਸੀ, ਸਰਾਰੀਆ ਸਾਹਿਬ ਨੇ ਗੱਲ ਕੀਤੀ ਸੀ, ਅਸੀਂ ਕੋਈ ਹਿੰਦੂ ਧਰਮ ਦੇ ਖਿਲਾਫ਼ ਜਾਂ ਕਿਸੇ ਵੀ ਧਰਮ ਦੇ ਖਿਲਾਫ਼ ਨਹੀਂ, ਉਸ ਧਰਮ ਦੀਆਂ ਮਰਿਆਦਾਵਾਂ, ਉਸ ਧਰਮ ਦੇ ਅਕੀਦੇ ਸਤਿਕਾਰ ਸ਼ਰਧਾ ਦੇ ਅਸੀਂ ਕੋਈ ਦਖਲ ਨਹੀਂ ਦਿੰਦੇ। ਸਿੱਖ ਧਰਮ ਇਸੇ ਕਰਕੇ ਵਿਲੱਖਣ ਹੈ, ਇੱਕ ਗੱਲ। ਹਿੰਦੂ ਰਾਸ਼ਟਰ ਬਣਾਉਣ ਦੀਆਂ ਚਾਲਾਂ ਦੇ ਮੱਦੇਨਜ਼ਰ ਦੂਜੇ ਧਰਮਾਂ ਦੀ ਧਾਰਮਿਕ ਆਜ਼ਾਦੀ ਨੂੰ ਦਬਾਇਆ ਜਾ ਰਿਹਾ। ਸਰ ਇਹਦਾ ਮਤਲਬ ਕੀ ਹੈ? ਸਰ ਇਹਦਾ ਮਤਲਬ ਕੀ ਹੈ? ਮੈਨੂੰ ਮਤਲਬ ਸਮਝਾ ਦਿਓ ਨਾ ਸਰ ਪਲੀਜ਼। ਇਹੋ ਹੀ ਕਹਿ ਰਿਹਾ ਜੀ, ਮੈਂ ਇਹੋ ਹੀ ਕਹਿ ਰਿਹਾ, ਮੇਰੀ ਗੱਲ ਨੂੰ ਪੂਰੀ ਤਾਂ ਹੋਣ ਦਿਓ। ਅਸੀਂ ਇਹੋ ਹੀ ਗੱਲ ਕਰ ਰਹੇ ਹਾਂ ਕਿ ਅਸੀਂ ਕਿਸੇ ਧਰਮ ਦੇ ਖਿਲਾਫ਼ ਨਹੀਂ, ਜੇ ਅਸੀਂ ਆਵਾਜ਼ ਚੱਕੀ ਆ ਤਾਂ ਅਸੀਂ ਸਭ ਧਰਮਾਂ ਦਾ ਸਤਿਕਾਰ ਕਰਦੇ ਹਾਂ। ਤੇ ਇਹ ਜਿਹੜੀ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਰਦੀ ਆ ਨਾ ਆਰ ਐਸ ਐਸ, ਤੇ ਉਹਨਾਂ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਹਿੰਦੂ ਰਾਸ਼ਟਰ ਦੀ ਤੁਸੀਂ ਗੱਲ ਕਰਦੇ ਹੋ ਇਹ ਬਾਕੀ ਧਰਮਾਂ ਦੇ ਨਾਲ ਧੱਕਾ ਵਾ, ਜ਼ੋਰ ਆ, ਜ਼ਬਰ ਆ। ਸੋ ਇਹ ਸਾਡੀ ਗੱਲ ਨੂੰ ਇਹ ਗੱਲ ਨਾ ਲਿਆ ਜਾਵੇ ਕਿ ਅਸੀਂ ਜੀ ਇੱਥੇ ਸਿੱਖਾਂ ਦੀਆਂ ਵੋਟਾਂ ਨੂੰ ਇਕੱਠੀਆਂ ਕਰਨਾ ਤੇ ਹਿੰਦੂਆਂ ਦੇ ਖਿਲਾਫ਼ ਕਰਨੀਆਂ, ਬਿਲਕੁਲ ਇਹੋ ਜਿਹੀ ਗੱਲ ਨਹੀਂ। ਚਲੋ ਠੀਕ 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 ਗਰੇਵਾਲ ਸਾਹਿਬ, ਹਿੰਦੂ ਸਿੱਖ ਏਕਤਾ ਦੇ ਮਦਈ ਪਹਿਲਾਂ ਵੀ ਰਹੇ ਆ, ਅੱਜ ਵੀ ਆ। ਠੀਕ ਹੈ ਗਰੇਵਾਲ ਸਾਹਿਬ, ਬਹਿਸ ਨੂੰ ਇਸ ਪਾਸੇ ਨਾ ਡਾਈਵਰਟ ਕੀਤਾ ਜਾਵੇ, ਇਹਦੀ ਅਸਲੀਅਤ ਨੂੰ ਗਵਾਈਏ ਨਾ। ਅਸੀਂ ਬੜੀ ਚੰਗੀ ਬਹਿਸ ਕਰ ਰਹੇ ਹਾਂ, ਬਹੁਤ ਚੰਗਾ, ਤੁਹਾਡਾ ਇਸ ਗੱਲ ਤੇ ਧੰਨਵਾਦ ਆ ਸਾਰੇ। ਠੀਕ ਗਰੇਵਾਲ ਸਾਹਿਬ, ਮੈਨੂੰ ਇੱਕ ਚੀਜ਼ ਸਮਝਾ ਦਿਓ ਥੋੜੀ ਜੀ। ਸਰ ਇੱਕ ਨਾ ਏਜੰਡਾ ਸੈੱਟ ਹੁੰਦਾ ਜਦੋਂ ਕੋਈ ਤੁਸੀਂ ਇਜਲਾਸ ਕਰਦੇ ਹੋ, ਏਜੰਡੇ ਦੇ ਵਿੱਚ ਇਹ ਆਈਟਮ ਰੱਖੀ ਗਈ ਸੀ ਕਿ ਆਰ ਐਸ ਐਸ ਦੇ ਵਿਰੁੱਧ ਮਤਾ ਪਾਉਣਾ, ਪਹਿਲਾਂ ਤੋਂ ਤੈਅ ਸੀ? ਦੇਖੋ ਮੈਂ ਤੁਹਾਨੂੰ ਇਹ ਜਾਣਕਾਰੀ ਦਿੰਦਾ ਕਿ 170 ਮੈਂਬਰ ਨੇ, ਚਲੋ ਕਰੋਨਾ ਕਰਕੇ ਥੋੜੇ ਘੱਟ ਆਏ ਹੋਣੇ, ਸਾਰੇ ਮੈਂਬਰਾਂ ਦਾ ਮੀਟਿੰਗ ਹੋਈ, ਇੱਕ ਇੱਕ ਮੈਂਬਰ ਨੇ ਵਿਚਾਰ ਦਿੱਤੇ, ਐਤਕੀ ਥੋੜੀ ਪਹਿਲਾਂ ਨਾਲੋਂ ਵਧੀਆ ਸਮਾਂ ਬਣਿਆ। ਇਹ ਮੈਂਬਰਾਂ ਦੇ ਵਿਚਾਰ ਕਰਨ ਤੋਂ ਬਾਅਦ ਇਹ ਚੀਜ਼ ਆਈ ਆ, ਕਿਸੇ ਨੇ ਏਜੰਡਾ ਨਹੀਂ ਸੈੱਟ ਕੀਤਾ ਹੈ, ਠੀਕ ਹੈ, ਨਾ ਹੀ ਏਜੰਡਾ ਇਸ ਤਰ੍ਹਾਂ ਸੈੱਟ ਹੁੰਦਾ, ਠੀਕ ਹੈ। ਤੇ ਸਰ ਜਿਹੜਾ ਤੁਹਾਨੂੰ ਲੱਗਦਾ ਇਹੋ ਜਿਹੀ ਕੋਈ ਗੱਲ ਨਹੀਂ? ਅੱਛਾ, ਤੇ ਸਰ ਜਿਹੜਾ ਬਰਗਾੜੀ ਵਾਲਾ ਇਸ਼ੂ ਹੈ, ਮੈਂ ਉਹਦੀ ਚਰਚਾ ਨਹੀਂ ਕਰਨਾ ਚਾਹੁੰਦਾ, ਮੈਂ ਵੈਸੇ ਹੀ ਪੁੱਛਣਾ ਚਾਹ ਰਿਹਾ, ਉਹ ਸਰ ਮੌਕੇ ਤੇ ਡਿਸਾਈਡ ਹੋਇਆ? ਉਹ ਮੌਕੇ ਤੇ ਡਿਸਾਈਡ ਹੋਇਆ? ਤੁਹਾਨੂੰ ਮੈਂ ਜਾਣਕਾਰੀ ਦੇ ਦਿਆਂ, ਤੁਹਾਡੇ ਮਾਧਰਮ ਦੱਸ ਦਿਆਂ ਕਿ ਇੱਥੇ ਸਾਡੇ ਮੈਂਬਰ ਸਾਹਿਬ ਨੇ ਇੱਕ ਨੇ ਇਹ ਗੱਲ ਚੱਕੀ ਕਿ ਜੀ ਉਹਨਾਂ ਦਾ ਮਤਾ ਨੀ ਕਿਹਨਾਂ ਪਾਇਆ ਗਿਆ, ਉਹਨਾਂ ਨੂੰ ਪੈਸੇ ਨੀ ਦਿੱਤੇ ਗਏ, ਸ਼੍ਰੋਮਣੀ ਕਮੇਟੀ ਦਾ ਮਤਾ ਹੋਇਆ ਸੀ, ਇਹ ਗੱਲ ਉੱਥੇ ਜ਼ਾਹਰ ਹੋਈ। ਭੌਰ ਸਾਹਿਬ ਨੇ ਇਹ ਗੱਲ ਲਿਆਂਦੀ ਸੀ ਤੇ ਉੱਥੇ ਜ਼ਾਹਰ ਹੋਈ, ਉੱਥੋਂ ਦੇ ਜਿਹੜੇ ਹਲਕੇ ਦੇ ਸ਼੍ਰੋਮਣੀ ਕਮੇਟੀ ਮੈਂਬਰ ਨੇ ਇਹ ਗੱਲ ਦੱਸੀ ਕਿ ਅਸੀਂ ਜਾ ਕੇ 10-10 ਲੱਖ ਦੇ ਚੈੱਕ ਦੇ ਕੇ ਆਏ ਆ, ਤੇ ਇਹ ਨਿੰਦਾ ਮਤਾ ਪਹਿਲਾਂ ਵੀ ਪਿਆ ਹੋਇਆ। ਸਿਰਫ ਉਹਨਾਂ ਦੇ ਕਹਿਣ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇਸ ਮਤੇ ਨੂੰ ਅਸੀਂ ਕਦੇ ਵੀ ਰੋਕਿਆ ਨਹੀਂ। ਠੀਕ ਹੈ ਸਰ, ਸਿੱਖਾਂ ਦੀ ਗੱਲ ਨੂੰ, ਸਿੱਖਾਂ ਦੀ ਭਾਵਨਾ ਨਾਲ ਜੁੜੀ ਕੋਈ ਵੀ ਗੱਲ ਆ, ਠੀਕ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਤਰਜਮਾਨੀ ਕਰਦੀ ਹੈ। ਠੀਕ ਹੈ, ਹਾਂ ਸੁਨਵਾਰੇ ਸਾਹਿਬ ਬੋਲੋ ਜੀ। ਮੈਂ ਉਹੀ ਕਹਿ, ਮੇਰਾ ਵਿੱਚ ਵਿੱਚ ਕਨੈਕਸ਼ਨ ਟੁੱਟ ਗਿਆ ਸੀ, ਮੱਲੀ ਸਾਹਿਬ ਨੇ ਜੋ ਕਿਹਾ ਮੈਂ ਸੁਣ ਨਹੀਂ ਪਾਇਆ, ਬਟ ਮੈਂ ਰੋਪੜ ਸਾਹਿਬ ਜੀ ਨੇ ਜੋ ਕਿਹਾ ਉਹ ਮੈਂ ਪੂਰੀ ਤਰ੍ਹਾਂ ਸੁਣਿਆ। ਮੈਂ ਉਹਨਾਂ ਨੂੰ ਪਹਿਲੇ ਆਰ ਕਰਨਾ, ਤੁਸੀਂ ਆਰ ਐਸ ਐਸ ਨੂੰ ਬੈਨ ਕਰਾਇਆ ਸੀ ਮੈਨੂੰ ਪਤਾ ਹੈ, ਪਰ ਤੁਸੀਂ ਭੁੱਲ ਜਾਓ ਗਾਂਧੀ ਜੀ ਜਦੋਂ ਆਰ ਐਸ ਐਸ ਨਾਗਪੁਰ ਗਏ ਸੀ ਤਾਂ ਬੜਾਈਆ ਕੀਤੀ ਸੀ। ਹੁਣ ਆਪਣੇ ਸਾਬਕਾ ਪ੍ਰੈਜੀਡੈਂਟ ਸਾਹਿਬ ਪ੍ਰਣਬ ਮੁਖਰਜੀ ਆਰ ਐਸ ਐਸ ਦੇ ਸਾਡੇ ਐਨੂਅਲ ਫੰਕਸ਼ਨ ਵਿੱਚ ਵੀ ਆਇਆ ਸੀ। ਇਹ ਤਾਂ ਤੁਹਾਡੀ ਡਿਸਟਰਕਟਿਵ ਨੇਚਰ ਹੈ, ਤੁਸੀਂ ਬੈਨ ਕਰਾਇਆ ਸੀ ਪਰ ਕੀ ਹੋਇਆ ਬਾਤੇ, ਉਹ ਪੂਰਾ ਕਾ ਪੂਰਾ ਬੈਨ ਖੋਲਿਆ ਗਿਆ। ਹੁਣ ਗਰੇਵਾਲ ਸਾਹਿਬ ਜੀ ਕਹਿ ਰਹੇ ਨੇ ਆਰ ਐਸ ਐਸ ਕਿਸੇ ਵੀ ਧਰਮ ਦੇ ਅਗੇਂਸਟ ਨਹੀਂ ਹੈ। ਹੁਣ ਗਰੇਵਾਲ ਸਾਹਿਬ ਨੂੰ ਇੱਕ ਚਿੰਤਾ ਲੱਗੀ ਕਿ ਹਿੰਦੂ ਰਾਸ਼ਟਰ, ਇਹਦੇ ਉੱਪਰ ਕੇ ਪੀ ਜੀ ਯਾਦ ਹੋਏਗਾ ਅਸੀਂ ਇੱਕ ਡਿਬੇਟ ਕਰ ਚੁੱਕੇ ਹਾਂ ਪਹਿਲੇ ਵੀ ਬਹੁਤ, ਜਦੋਂ ਸਾਡੇ ਮੋਹਨ ਭਾਗਵਤ ਜੀ ਨੇ ਇੱਕ ਵਾਰ ਕਿਹਾ ਸੀ ਹਿੰਦੂ ਰਾਸ਼ਟਰ ਦਾ ਮਤਲਬ ਗਰੇਵਾਲ ਸਾਹਿਬ ਹਿੰਦੂ, ਹਿੰਦੂਇਜ਼ਮ ਕੋਈ ਧਰਮ ਨਹੀਂ ਹੈ, ਹਿੰਦੂਇਜ਼ਮ ਇਹ ਵੇ ਆਫ ਲਾਈਫ ਹੈ। ਔਰ ਹਿੰਦੂ ਰਾਸ਼ਟਰ ਦੀ ਗੱਲ ਕਰੇ ਨੌਰਥ ਵਿੱਚ ਹਿਮਾਲਿਆ ਔਰ ਜੋ ਮਹਾਸਾਗਰ ਸਾਊਥ ਵਿੱਚ ਹੈ ਉਹਦੇ ਵਿੱਚ ਜਿੰਨੇ ਵੀ ਬਾਸਿੰਦੇ ਰਹਿੰਦੇ ਨੇ ਉਹਨੂੰ ਹਿੰਦੂਸਤਾਨ ਕਹਿੰਦੇ ਸੀ।
देखिए सिखा वास्ते सिखा दे गुरु जी गुरु नानक जी मैं सिर नवा के कहना चाहता हाँ कि गुरु नानक जी जिन्हों तुसी कदे हिंदू फैमिली विच पैदा हुए सी पर जेड़ा गुरु वर्ड आया ना गुरु वर्ड संस्कृत दे वेदा नाल आया है और जो सिखी गुरुवाणी कहती है साडी आरएसएस संगत ओही गल करदी है ओ कहंदी कि अल्टीमेटली सच्चाई नू पहुंचो चाहे किदा भी पहुंचो चाहे वो जैनिज्म है बहुत सारे सवाल है कि इन सवालों के विचाले असं कोशिश कर रहे हैं कि सारे सवाल लए जान पर अकाली भाजपा गठजोड़ टुटन तो बाद मता आ रहा है तो उस मते के मकसद उस मते का एजेंडा लभन की कोशिश की जा रही है पर यह मता पाने तो बाद सारे लीडर चुप क्यों बैठे है इस तू भी समझना जरूरी है इसलिए समझने की कोशिश कर रहे हैं कि SDPC के इस मते ते संघ कुछ बोलेगा जां इह चुप्पी विच ही सब कुछ है जिहड़ा वह चर्चा का विशा बन के अगे आता रहेगा पर यह चुप्पी क्यों है की है इस चुप्पी ते भी सवाल है वापस आ रहे संघ खिलाफ श्रोमणी कमेटी के भाई मते विच किन्नी सियासत है सुदेश सिंह रोपड़ मैं पहला भी यह सवाल कर रहा सर मैं हुण भी कर रहा घट गिनती नूं देश दे विच खतरा है देखो ये जिहड़ा खतरा है ये अज का नहीं है जदों दे नरेंद्र मोदी जी प्राइम मिनिस्टर बनया उदों दा ही है और इस करके ये उदों तो मॉब लिंचिंग इस किस्म दीआं घटनावां और मैं सवारिया साहब की गल का भी जवाब देवा यह कहते भी प्रणब मुखर्जी जी राष्ट्रपति रिटायर होने तो बाद आपकी किसी डिवीजन कमेटी चले गए तो बड़ी प्रॉब्लम सरकार बनी उदो दी है पर मैं मेनू तो इस गल की खुशी है चलो देर आए दुरुस्त आई पता तो लग्या ना श्रोमणी कमेटी नूं भी भाई जिहड़ियां घट गिणतियां ना देश च प्रॉब्लम है और मैं माली जी की गल नाल सहमत हाँ जदों कश्मीर तो 70 तोड़न की गल आई उस टाइम ते सिख लीडरशिप चुप रही और जदों होर कितने हमले होए चाहे मॉब लिंचिंग होई जां होर रोपड़ साहब थोड़ा करैक्ट कर लो सर रोपड़ साहब थोड़ा करैक्ट कर लो आदे आप नूं रोपड़ साहब थोड़ा करैक्ट कर लो सिख लीडरशिप चुप नहीं रही सर श्रोमणी अकाली दल चुप रहा श्रोमणी कमेटी भी गुणगान करती रही और मैं 550 साल जे तुसीं जदों आपां डेरा बाबा नानक दे सुन लिया उस टाइम दे प्रधान साहब दे आपां भाषण दा उन्हां ने जिन्ना कु गुणगान कीता इंडिविजुअल तौर दे उत्ते इंडिविजुअल दा और बड़ी वड्डी गल सी सिख संस्थावां वास्ते भी ओ इस किस्म दी और गुरु ग्रंथ साहिब दी हाजरी च अज जो कह रहे ने मेरे ख्याल दे विच देर आए दुरुस्त आए मैं तां पहला कहा आए तो सही चलो ठीक है गरेवाल साहब तुहाडे श्रोमणी अकाली दल दे प्रधान सुखबीर सिंह बादल इस मामले ते चुप क्यों बोलदे क्यों नहीं पए देखो जी मैं तां पहला एक गल दसणी चाहुंदा हां कि तुसीं बहुत गल्लां कह दियां कि जिहड़ा श्रोमणी गुरुद्वारा प्रबंधक कमेटी चुप रही दसो कदों असीं चुप रहे हां हर मुद्दे ते जिथे भी मनुखता दा घाण हुंदा मनुखता ते हमला हुंदा ह्यूमन राइट दी गल हुंदी आ उत्थे श्रोमणी कमेटी भी गल करदी आ तुसीं वधिया कीता कि जी कि सिख जिहड़ा वा उह अकाली दल दे आगू ही बोले आ ते सिख आगू ही बोले आ हुण इत्थे जिक्र होया रूपर साहब ने जिक्र कीता बड़ा दर्द होया इहनां नूं कि इहनां ने मोदी दी तारीफ कीती आ फलाने दी तारीफ कीती आ असीं तां सरदार मनमोहन सिंह नूं वी चंगा कहा ਜਿਹੜੇ ਜਦੋਂ ਜਿਹੜੀ ਗੱਲ ਚੰਗਾ ਕਰੋਗੇ ਜੇ ਲੰਘ ਗਰਵਾ ਸਾਹਿਬ ਠੀਕ ਸੁਣ ਨਹੀਂ ਮੇਰੀ ਪੂਰੀ ਗੱਲ ਕਰ ਦੋ ਅੱਗੇ ਵੀ ਜੀ ਗੱਲ ਪੂਰੀ ਕਰ ਬੋਲੋ ਜਿੱਥੇ ਕੋਈ ਚੰਗਾ ਕੰਮ ਕਰੇਗਾ ਹੁਣ ਕਾਂਗਰਸ ਨੇ ਐਡਾ ਵੱਡਾ ਸੜ ਦੇ ਹਮਲਾ ਕੀਤਾ ਸਿੱਖਾਂ ਦਾ ਕਤਲੇਆਮ ਕੀਤਾ ਜੇ ਬੀਜੇਪੀ ਨੇ ਉਹਨਾਂ ਨੂੰ ਮੁੜ ਤੇ ਕੇਸ ਚਲਾ ਕੇ ਉਹਨਾਂ ਦੇ ਦੋਸ਼ ਲਾ ਕੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਕੀਤਾ ਕੀ ਅਸੀਂ ਮਾਰਾ ਗਈਏ ਇਹ ਗੱਲਾਂ ਦੇਖੋ ਗਰੇਵਾਲ ਸਾਹਿਬ ਠੀਕ ਹੈ ਗਰੇਵਾਲ ਸਾਹਿਬ ਤੁਸੀਂ ਆਪਣੀ ਗੱਲ ਰੱਖ ਲਈ ਹੁਣ ਗਰੇਵਾਲ ਸਾਹਿਬ ਤੁਸੀਂ ਆਪਣੀ ਗੱਲ ਰੱਖ ਲਈ ਚੰਗਾ ਕੀਤਾ ਅਸੀਂ ਉਹਨੇ ਚੰਗੇ ਦੀ ਗੱਲ ਕਰਾਂਗੇ ਠੀਕ ਹੈ ਠੀਕ ਹੈ ਗਰੇਵਾਲ ਸਾਹਿਬ ਠੀਕ ਹੈ ਗਰੇਵਾਲ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਜਿਹਨੇ ਕੰਮ ਚੰਗਾ ਕੀਤਾ ਸੀ ਉਹਦੀ ਤਾਰੀਫ ਕਰਾਂਗੇ ਸੁਖਬੀਰ ਸਿੰਘ ਬਾਦਲ ਇਸ ਲਈ ਚੁੱਪ ਹੈ SDPC ਨੇ ਚੰਗਾ ਕੰਮ ਨਹੀਂ ਕੀਤਾ ਸਰ
ਨਹੀਂ ਜੀ ਨਹੀਂ ਕਿਉਂ ਦੇਖੋ ਗੱਲ ਸੁਣੋ ਫਿਰ ਤੁਸੀਂ ਇਹ ਗੱਲ ਕਹੋਗੇ ਬਈ ਉਹ ਜੀ ਸ਼੍ਰੋਮਣੀ ਕਮੇਟੀ ਦੇ ਵਿੱਚ ਦਖਲ ਦਿੰਦੇ ਆ ਸ਼੍ਰੋਮਣੀ ਕਮੇਟੀ ਨੇ ਆਪਣਾ ਫੈਸਲਾ ਕੀਤਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਨੇ ਸਸਤਾ ਗਰੇਵਾਲ ਸਾਹਿਬ ਜਗੀਰ ਕੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਹੈ ਨਾਲ ਉਹ ਇਸਤਰੀ ਅਕਾਲੀ ਦਲ ਦੇ ਵੀ ਪ੍ਰਧਾਨ ਹੈ ਸਰ ਦਖਲਦਾਜੀ ਤਾਂ ਸਿੱਧੀ ਹੈ ਸਿੱਧੀ ਦਖਲਦਾਜੀ ਹੈ ਸਰ ਇਸ ਨੂੰ ਕਿਵੇਂ ਨਖੇੜ ਕੇ ਦੇਖੋਗੇ ਤੁਸੀਂ ਜਦੋਂ ਜਦੋਂ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਬੈਠੇ ਨੇ ਤਾਂ ਉਹ ਸਿੱਖਾਂ ਦੀ ਇੱਕ ਨੁਮਾਇੰਦਗੀ ਕਰਦੇ ਨੇ ਜੇ ਅਕਾਲੀ ਦਲ ਦੀ ਗੱਲ ਕਰੀਏ ਅਕਾਲੀ ਦਲ ਇੱਕ ਜਿਹੜੀ ਹੈ ਸਾਰੇ ਲੋਕਾਂ ਦੀ ਇੱਕ ਪਾਰਟੀ ਹੈ ਪੰਜਾਬ ਦੇ ਅੰਦਰ ਜਿੰਨੇ ਵਸਦੇ ਲੋਕ ਆ ਸੋ ਉਹਨਾਂ ਦੀ ਗੱਲ ਕਰਕੇ ਫਰਕ ਨਾ ਪੈਂਦਾ ਹੀ ਆ ਫਰਕ ਪੈਂਦਾ ਤੁਸੀਂ ਕਹਿ ਸਕਦੇ ਠੀਕ ਅਸੀਂ ਵੱਧ ਅਧਿਕਾਰਾਂ ਦੀ ਗੱਲ ਨਹੀਂ ਕੀਤੀ ਸਭ ਤੋਂ ਵੱਧ ਜਗੀਰ ਕੌਰ ਬਹੁਤ ਘੈਂਟ ਤੇ ਦਲੇਰ ਲੀਡਰ ਹੈ ਤੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਪੁੱਛਿਆ ਨੀ ਮਤਾ ਪੁਆਤਾ ਉੱਥੇ ਬਿਲਕੁਲ ਨੀ ਜੀ ਬਿਲਕੁਲ ਨੀ ਦੇਖੋ ਸ਼੍ਰੋਮਣੀ ਕਮੇਟੀ ਦੇ ਅੰਦਰ ਜੋ ਫੈਸਲੇ ਹੁੰਦੇ ਆ ਉਹ ਮੈਂਬਰ ਸਾਹਿਬਾਨ ਦੀ ਮਰਜ਼ੀ ਨਾਲ ਹੁੰਦੇ ਆ ਤੇ ਸਿੱਖ ਜਿਹੜੀਆਂ ਸਾਡੀਆਂ ਰਵਾਇਤਾਂ ਦੇ ਮੁਤਾਬਕ ਤੇ ਸਿੱਖਾਂ ਦੇ ਜੇ ਕਿਸੇ ਤਰ੍ਹਾਂ ਦਾ ਹਮਲਾ ਵਾ ਉਸ ਦੇ ਜਵਾਬ ਵਿੱਚ ਉੱਥੋਂ ਕੀਤਾ ਜਾਂਦਾ ਸੋ ਇਸ ਗੱਲ ਵਿੱਚ ਬੀਬੀ ਜਗੀਰ ਕੌਰ ਨੂੰ ਜਾਂ ਮੈਂਬਰਾਂ ਨੂੰ ਪ੍ਰਧਾਨ ਸਾਹਿਬ ਨੂੰ ਸੁਖਬੀਰ ਸਿੰਘ ਬਾਦਲ ਨੂੰ ਪੁੱਛਣ ਦੀ ਕੋਈ ਲੋੜ ਨਹੀਂ ਠੀਕ ਹੈ ਮਾਲੀ ਸਾਹਿਬ ਤੁਸੀਂ ਫਿਰ ਐਵੇਂ ਕਹੀ ਜਾਂਦੇ ਸਰ ਵੀ ਹੱਥ ਠੋਕੇ ਆ ਪਤਾ ਨਹੀਂ ਕਿਹੜੇ ਕਿਹੜੇ ਸ਼ਬਦ ਤੁਸੀਂ ਵਰਤ ਦਿੰਦੇ ਹੋ ਮਾਲੀ ਸਾਹਿਬ ਉਹ ਸਿੱਧਾ ਕਹੀ ਜਾਂਦੇ ਆ ਸਾਨੂੰ ਪੁੱਛਣ ਦੀ ਜ਼ਰੂਰਤ ਨਹੀਂ ਹੈਗੀ ਸਰ ਸਾਨੂੰ ਪਤਾ ਸਾਡੇ ਕੌਮ ਦਾ ਦਰਦ ਕੀ ਹੈ ਅਸੀਂ ਉਹ ਫੈਸਲਾ ਕਰਦੇ ਹਾਂ 170 ਮੈਂਬਰ ਹੈ ਕਰੋਨਾ ਕਰਕੇ ਘੱਟ ਆਏ ਸੀਗੇ ਉਹ ਘੱਟ ਮੈਂਬਰਾਂ ਨੇ ਮਤਾ ਪਾਤਾ ਮਾਲੀ ਸਾਹਿਬ ਦੇਖੋ ਜੀ ਮੇਰੇ ਕਹਿਣ ਦੀ ਗੱਲ ਨਹੀਂ ਇਹ ਤਾਂ ਹਕੀਕਤ ਆ ਤੁਸੀਂ ਇਹ ਦੇਖ ਲਓ ਵੀ ਜਦੋਂ ਸਰਸੇ ਵਾਲੇ ਸਾਧ ਨੂੰ ਮਾਫ਼ ਕਰਨ ਦਾ ਹੁਕਮਨਾਮਾ ਹੋਇਆ ਉਹ ਤਾਂ ਸਿੰਘ ਸਾਹਿਬ ਨੇ ਆਪ ਕਿਹਾ ਵੀ ਸਾਨੂੰ ਕਿੱਥੇ ਬੁਲਾਇਆ ਗਿਆ ਫਿਰ ਕਿਵੇਂ ਕੀਤਾ ਗਿਆ ਫਿਰ ਦਲਜੀਤ ਚੀਮਾ ਆਇਆ ਫਿਰ ਸਾਡੀ ਗੱਲ ਕਰਾਈ ਮੈਨੂੰ ਕਹਿਣ ਦੀ ਕੀ ਲੋੜ ਆ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਆ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਇਹ ਸਿਆਸੀ ਮਤਾ ਪਹਿਲੀ ਗੱਲ ਧਾਰਮਿਕ ਸੰਸਥਾ ਵੱਲੋਂ ਪਾਇਆ ਗਿਆ ਸਿਆਸੀ ਮਤਾ ਇਹ ਸਿਆਸੀ ਇਸ ਪ੍ਰਸੰਗ 'ਚ ਆ ਵੀ ਇਹਨੇ ਸਿੱਖ ਸਿਧਾਂਤਾਂ ਦੇ ਅਨੁਸਾਰ ਇੱਕ ਗੱਲ ਕਹੀ ਆ ਆਰਐਸਐਸ ਦੀ ਵਿਚਾਰਧਾਰਾ ਜਿਹੜੀ ਆਰਐਸਐਸ ਕਿਤੇ ਸਰਕਾਰ ਤਾਂ ਹੈ ਨਹੀਂ ਆਰਐਸਐਸ ਆ ਜਿਹੜੀ ਉਹ ਭਾਜਪਾ ਉਹਦੀ ਨੀਤੀ ਨੂੰ ਬੁਲੰਦ ਕਰਦੀ ਆ ਉਹ ਸਰਕਾਰ ਦੇ ਰਾਹੀਂ ਆਪਣੀਆਂ ਨੀਤੀਆਂ ਪਾਲਿਸੀਆਂ ਲਾਗੂ ਕਰਦੀ ਆ ਲੜਾਈ ਤਾਂ ਸਰਕਾਰ ਦੇ ਨਾਲ ਆ ਜੇ ਅੱਜ ਅਚਾਨਕ ਇਹੋ ਜਿਹਾ ਨਵਾਂ ਫੈਸਲਾ ਕਿਹੜਾ ਹੋ ਗਿਆ ਜਿਹਦੇ ਕਰਕੇ ਸਿੱਖਾਂ ਦੀ ਹੋਂਦ ਨੂੰ ਖਤਰਾ ਪੈਦਾ ਹੋ ਗਿਆ ਤੁਸੀਂ ਮੈਨੂੰ ਇਹ ਦੱਸੋ ਜਦੋਂ ਅਕਾਲੀ ਦਲ ਕਸ਼ਮੀਰ ਦੀ ਹਮਾਇਤ ਕਰਦਾ ਜਦੋਂ ਵੱਡੇ ਅਕਾਲੀ ਲੀਡਰ ਚੁੱਪ ਨੇ ਸਿੰਘ ਸਾਹਿਬ ਕਰਤਾਰਪੁਰ ਸਾਹਿਬ ਉਹਨਾਂ ਦਾ ਭਾਸ਼ਣ ਸੁਣੋ ਉਹਨਾਂ ਨੇ ਕਿਹਾ ਅਸੀਂ ਕਸ਼ਮੀਰੀਆਂ ਦੇ ਨਾਲ ਆ ਜੋ ਉਹਨਾਂ ਤੇ ਜ਼ੁਲਮ ਹੋ ਰਿਹਾ ਉਹਨਾਂ ਨੇ ਕਿਹਾ ਬਾਰਡਰ ਖੋਲੋ ਸਾਡਾ ਵਪਾਰ ਖੋਲੋ ਤੇ ਉਦੋਂ ਤਾਂ ਕੋਈ ਬੋਲਿਆ ਨਹੀਂ ਜੀ ਉਹਨਾਂ ਬਾਰੇ ਹੁਣ ਉਹਨਾਂ ਨੇ ਜਿਹੜੀ ਪਾਲਿਸੀ ਬਣਾਈ ਆ ਸਿੱਖਾਂ ਦੀ ਹੋਂਦ ਨੂੰ ਖਤਰਾ ਤੇ ਭਾਜਪਾ ਪੰਜਾਬ ਦੇ ਵਿੱਚ ਕਹਿ ਰਹੀ ਆ ਹੁਣ ਹਿੰਦੂਆਂ ਤੇ ਹਮਲੇ ਹੋ ਰਹੇ ਨੇ ਸੋ ਇੱਕ ਸਿਆਸੀ ਮਤਾ ਜੀ ਇਹ ਸਿਆਸਤ ਦੇ ਤੌਰ ਤੇ ਇਹਦਾ ਸਰਕਾਰ ਕਰ ਰਹੀ ਹੈ ਨਾ ਦਖਲ ਅੰਦਾਜ਼ੀ ਆਰਐਸਐਸ ਨਾਲ ਤਾਂ ਦਖਲ ਅੰਦਾਜ਼ੀ ਵਿਚਾਰਾਂ ਦੀ ਆ ਸੋਚ ਦੀ ਆ ਉਹ ਫਰਕ ਹੈਗੀ ਹੈਗਾ ਕਿਉਂਕਿ ਜੋ ਸਨਾਰੀਆ ਸਾਹਿਬ ਕਹਿ ਰਹੇ ਨੇ ਭਾਰਤ ਦਾ ਸੰਵਿਧਾਨ ਇਹ ਕਹਿੰਦਾ ਇੰਡੀਆ ਇਜ ਏ ਯੂਨੀਅਨ ਆਫ ਸਟੇਟਸ ਇੱਥੇ ਵੱਖ ਵੱਖ ਬੋਲੀਆਂ ਨੇ ਵੱਖ ਵੱਖ ਇਤਿਹਾਸ ਆ ਵੱਖ ਵੱਖ ਸੱਭਿਆਚਾਰ ਆ ਜੇ ਤੁਸੀਂ ਇਹ ਸਾਰਿਆਂ ਦੀ ਕੋਈ ਭਗਵੀਂ ਚਟਨੀ ਬਣਾਓਗੇ ਇੱਕ ਬੋਲੀ ਇੱਕ ਦੇਸ਼ ਇੱਕ ਬੋਲੀ ਇੱਕ ਕਾਨੂੰਨ ਇੱਕ ਬੋਲੀ ਇੱਕ ਸੱਭਿਆਚਾਰ ਇੱਕ ਦੇਸ਼ ਇੱਕ ਇਤਿਹਾਸ ਇਹ ਹਕੀਕਤ ਦੇ ਨਾਲ ਮੇਲ ਨਹੀਂ ਖਾਂਦਾ ਇਸੇ ਕਰਕੇ ਹੁਣ ਤੱਕ ਜਿਹੜਾ ਤਾਕਤਾਂ ਦਾ ਕੇਂਦਰੀਕਰਨ ਹੋਇਆ ਉਹ ਸਾਰਾ ਆਰਐਸਐਸ ਦੀ ਨੀਤੀ ਕੱਲਾ ਮੋਦੀ ਨਹੀਂ ਲਾਗੂ ਕਰ ਰਿਹਾ ਕਾਂਗਰਸ ਨੇ ਵੀ ਉਹੀ ਰਾਹ ਤੇ ਤੁਰਿਆ ਨਹੀਂ ਮਾਲੀ ਸਾਹਿਬ ਇੱਕ ਚੀਜ਼ ਥੋੜੀ ਸਮਝਾ ਦਿਓ ਸਰ ਜਦੋਂ ਆਰਐਸਐਸ ਦੀ ਗੱਲ ਕਰਦੇ ਹੋ ਕਹਿੰਦੇ ਨਰੋਲ ਜਿਹੜੀ ਉਹ ਆਪਦੀ ਸਮਾਜਿਕ ਪਾਰਟੀ ਹੈ ਸੱਭਿਆਚਾਰਕ ਪਾਰਟੀ ਹੈ ਇਹ ਸਿਆਸੀ ਪਾਰਟੀ ਨਹੀਂ ਹੈਗੀ ਸਿਆਸੀ ਧਿਰ ਨਹੀਂ ਹੈਗੀ ਜੋ ਐਸਜੀਪੀਸੀ ਦੀ ਗੱਲ ਕਰਦੇ ਹੈ ਉਦੋਂ ਕਹਿੰਦੇ ਨਰੋਲ ਸਿੱਖਾਂ ਦੀ ਸੰਸਥਾ ਧਾਰਮਿਕ ਪਾਰਟੀ ਹੈ ਇਹ ਧਾਰਮਿਕ ਸੰਸਥਾ ਇਹਦਾ ਸਿਆਸਤ ਨਾਲ ਕੋਈ ਲੈਣਾ ਦੇਣਾ ਨਹੀਂ ਸਰ ਇਹ ਦੋਨੋਂ ਧਿਰਾਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਪਰ ਦੋਨੋਂ ਧਿਰਾਂ ਸਰ ਲੜਾਈ ਸਿਆਸਤ ਲਈ ਕਰਦੀਆਂ ਪਈਆਂ ਨਹੀਂ ਆਰਐਸਐਸ ਤੇ ਸ਼੍ਰੋਮਣੀ ਕਮੇਟੀ ਦਾ ਫਰਕ ਹੈ ਜੀ ਆਰਐਸਐਸ ਦੇ ਬੰਦੇ ਭਾਰਤੀ ਜਨਤਾ ਪਾਰਟੀ 'ਚ ਗਏ ਨੇ ਉਹ ਕਹਿੰਦੇ ਨੇ ਅਸੀਂ ਆਰਐਸਐਸ ਦੇ ਬੈਕਗ੍ਰਾਉਂਡ ਆ ਅਸੀਂ ਮੈਂਬਰ ਹਾਂ ਪਰ ਉਹਨਾਂ ਨੂੰ ਉਦੋਂ ਪੋਲੀਟੀਕਲ ਰੋਲ ਦੇ ਦਿੱਤਾ ਜਾਂਦਾ ਉਹ ਆਰਐਸਐਸ ਦੇ ਵਿੱਚ ਉਸ ਤਰ੍ਹਾਂ ਦਖਲਅੰਦਾਜ਼ੀ ਨਹੀਂ ਕਰਦੇ ਸ਼੍ਰੋਮਣੀ ਕਮੇਟੀ ਤੇ ਜਿਹੜਾ ਇੱਕ ਇਹਨਾਂ ਨੇ ਕਹਿੰਦੇ ਨੇ ਸਾਡਾ ਸਿਧਾਂਤ ਤੇ ਉਹ ਇੱਕ ਆ ਇਹ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਟਿਕਟ ਲੈਂਦੇ ਨੇ ਸ਼੍ਰੋਮਣੀ ਕਮੇਟੀ ਮੈਂਬਰ ਬਣਦੇ ਨੇ ਫਿਰ ਐਮਐਲਏ ਬਣਦੇ ਨੇ ਫਿਰ ਇਹ ਮੰਤਰੀ ਬਣਦੇ ਨੇ ਇਹਨਾਂ ਦਾ ਸਿਸਟਮ ਉਹਨਾਂ ਨਾਲੋਂ ਵੱਖ ਆ ਇਹ ਮੈਂ ਨਹੀਂ ਕਹਿੰਦਾ ਵੀ ਇੱਕੋ ਗੱਲ ਆ ਪਰ ਦੋਹਾਂ ਦਾ ਸ਼੍ਰੋਮਣੀ ਕਮੇਟੀ ਦੀ ਸੋਚ ਤੇ ਆਰਐਸਐਸ ਦੀ ਸੋਚ ਟਕਰਾਉਂਦੀ ਆ ਪਰ ਇਹ ਟਕਰਾਅ ਉਦੋਂ ਸ਼ੁਰੂ ਕਰਦੇ ਨੇ ਜਦੋਂ ਸਿਆਸਤ ਨੂੰ ਲੋੜ ਹੁੰਦੀ ਆ ਅਕਾਲੀ ਦਲ ਨੂੰ ਜਦੋਂ ਅਕਾਲੀ ਦਲ ਦੀ ਸਿਆਸਤ ਨੂੰ ਇਹ ਟਕਰਾਅ ਦੀ ਲੋੜ ਨਹੀਂ ਹੁੰਦੀ
ਤਾਂ ਠੰਡੇ ਵਾਸਤੇ ਚ ਪਾ ਕੇ ਰੱਖ ਦਿੰਦੇ ਨੇ ਤੇ ਕਹਿੰਦੇ ਨੇ ਉਹ ਤਾਂ ਪਿਆ ਜੀ ਦੇਖੋ ਅਸੀਂ ਤਾਂ ਕੀਤਾ ਹੋਇਆ ਜੀ। ਚਲੋ ਮਾਲੀ ਸਾਹਿਬ ਤੁਸੀਂ ਇਹ ਕਹਿ ਰਹੇ ਹੋ, ਮਾਲੀ ਸਾਹਿਬ ਤੁਸੀਂ ਇਹ ਕਹਿ ਰਹੇ ਹੋ ਕੌਮ ਦਾ ਮਸਲਾ ਨਹੀਂ ਕੁਰਸੀ ਦਾ ਮਸਲਾ, ਇਹ ਸਿਆਸੀ ਮਸਲਾ ਜੀ। ਸਿਆਸੀ ਮਸਲੇ ਸਹੀ ਵੀ ਹੁੰਦੇ ਨੇ, ਜੇ ਕੋਈ ਸਿਆਸੀ ਮਸਲੇ ਦਾ ਮਤਲਬ ਥੋੜਾ ਹੋਵੇ ਉਹ ਗਲਤ ਹੋ ਗਿਆ। ਸਿਆਸੀ ਮਸਲੇ ਨੂੰ ਸਿਆਸੀ ਤੌਰ ਤੇ ਨਜਿੱਠਣਾ ਚਾਹੀਦਾ, ਉਹਦੇ ਸਿਆਸੀ ਅਰਥ ਕੱਢਣੇ ਚਾਹੀਦੇ ਨੇ। ਇਹ ਨਾ ਸਿੱਖ ਦੀ ਪਰਿਭਾਸ਼ਾ ਦਾ ਰੌਲਾ, ਨਾ ਹਿੰਦੂ ਦੀ ਪਰਿਭਾਸ਼ਾ ਦਾ ਰੌਲਾ, ਇਹ ਰੌਲਾ ਵੀ ਭਾਰਤ ਇੱਕ ਗੁਲਦਸਤਾ, ਉਹਨੂੰ ਇੱਕ ਬਣਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿਹਦਾ ਜਿਹੜੇ ਰਾਹ ਤੇ ਹੁਣ ਤੱਕ ਕਾਂਗਰਸ ਵੀ ਚੱਲਦੀ ਆਈ ਆ, ਫੈਡਰਲ ਢਾਂਚੇ ਦੇ ਅੰਸ਼ ਇਹਨਾਂ ਨੇ ਵੀ ਸਰ ਮੇਸੇ ਨੇ, ਉਹਦੇ ਵਿੱਚੋਂ ਮੋਦੀ ਤੇ ਆਰਐਸਐਸ ਦੀ ਤਾਕਤ ਪੈਦਾ ਹੋਈ ਆ। ਤੇ ਸ਼੍ਰੋਮਣੀ ਅਕਾਲੀ ਦਲ ਟਰੈਕਟਰ ਮਗਰ ਟਰਾਲੀ ਬਣ ਕੇ ਚੱਲਦਾ ਰਿਹਾ 10 ਸਾਲ ਹੋ ਗਏ, ਜਿਹਨੂੰ ਐਡਜੈਕਟ ਪਾਰਟ ਕਹਿੰਦੇ ਆ, ਹੁਣ ਸੱਤਾ ਦਾ ਟੁੱਟ ਗਿਆ, ਹੁਣ ਇਸ ਕਰਕੇ ਆਹ ਗੱਲਾਂ ਹੋਣ ਲੱਗ ਗਈਆਂ। ਚਲੋ ਇੱਕ ਹੋਰ ਛੋਟਾ ਬ੍ਰੇਕ ਲਊਂਗਾ, ਆਖਰੀ ਹਿੱਸੇ ਵਿੱਚ ਅਸੀਂ ਹੋਵਾਂਗੇ ਤੇ ਇੱਕ ਇੱਕ ਮਿੰਟ ਸਾਰੇ ਤਰ੍ਹਾਂ ਦਾ ਲਵਾਂਗੇ। ਸੰਘ ਖਿਲਾਫ ਸ਼੍ਰੋਮਣੀ ਕਮੇਟੀ ਦਾ ਮਤਾ ਕਿਉਂ ਹੈ, ਇਸ ਦਾ ਮਕਸਦ ਕੀ ਹੈ, ਅਸੀਂ ਇਹ ਸਵਾਲ ਲਗਾਤਾਰ ਪੁੱਛਦੇ ਹਾਂ ਅਤੇ ਮੈਨੂੰ ਲੱਗਦਾ 3 ਸੈਗਮੈਂਟ ਦੇ ਵਿੱਚ ਤੁਹਾਨੂੰ ਇਹ ਸਮਝ ਆ ਗਿਆ ਹੋਊਗਾ ਕਿ ਇਸ ਮਤੇ ਦਾ ਮਕਸਦ ਹੈ ਕੀ ਹੈ। ਵਾਪਸ ਆ ਰਹੇ ਕਿਸਾਨ ਖਿਲਾਫ ਸ਼੍ਰੋਮਣੀ ਕਮੇਟੀ ਦੇ ਪਾਏ ਮਤੇ ਵਿੱਚ ਕਿੰਨੀ ਸਿਆਸਤ ਹੈ। ਰੋਪੜ ਸਾਹਿਬ, ਤੁਸੀਂ ਅਕਸਰ ਇਹ ਗੱਲ ਕਹਿੰਦੇ ਹੋ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਸੱਤਾ ਤੋਂ ਬਾਹਰ ਹੁੰਦਾ ਤਾਂ ਫਿਰ ਕਹਿੰਦੇ ਆ ਕਿ ਧਰਮ ਖਤਰੇ 'ਚ ਹੈ, ਪੰਥ ਖਤਰੇ 'ਚ ਹੈ। ਸੁਦੇਸ਼ ਸਿੰਘ ਰੋਪੜ, ਇਸ ਮਤੇ ਨਾਲ ਕਾਂਗਰਸ ਦੀ ਜਿਹੜੀ ਸਾਰੀ ਬਣਾਈ ਰਣਨੀਤੀ ਹੈ ਕਿਤੇ ਉਹ ਖਤਰੇ ਵਿੱਚ ਤਾਂ ਨਹੀਂ ਆ ਗਈ? ਰੋਪੜ ਸਾਹਿਬ ਦੇਖੋ ਜੀ, ਸਾਡੀ ਨਾ ਰਣਨੀਤੀ ਇਹਨਾਂ ਦੇ ਖਤਰੇ 'ਚ ਆਉਣੀ ਹੈ ਨਾ, ਇਹ ਇਹਨਾਂ ਦੀ ਆਪਣੀ ਰਣਨੀਤੀ ਹੈ, ਇਹਨਾਂ ਨੇ ਆਪਣੀ ਰਣਨੀਤੀ ਨਾਲ ਚੱਲਣਾ, ਅਸੀਂ ਆਪਣੀ ਰਣਨੀਤੀ ਨਾਲ ਚੱਲਣਾ। ਦੂਜੀ ਗੱਲ, ਮੈਂ ਜਿਹੜੀ ਗੱਲ ਕਹਿਣੀ ਸੀ ਨਾ ਚਾਹੁੰਦਾ, ਮੈਂ ਕਹਾਉਣੀ ਚਾਹੁੰਦਾ ਸੀ, ਧੰਨਵਾਦ ਕਰਦਾ ਗਰੇਵਾਲ ਸਾਹਿਬ ਦਾ, ਇਹਨਾਂ ਨੇ ਉਹ ਕਹਿਤੀ। ਗੱਲ ਕੀ ਸੀ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਲੌਂਗੋਵਾਲ ਸਾਹਿਬ ਇੱਕ ਜਿਹੜੀ ਅਪੀਲ ਪਈ ਸੀ ਸੱਜਣ ਕੁਮਾਰ ਦੇ ਖਿਲਾਫ, ਉਹ ਵੀ UPA ਦੀ ਸਰਕਾਰ ਦੇ ਟਾਈਮ ਤੇ, ਉਹਦੇ ਵਿੱਚ ਖੜ ਕੇ ਕਹਿ ਰਹੇ ਸੀ ਵੀ ਧੰਨਵਾਦੀਆਂ ਮੋਦੀ ਸਾਹਿਬ ਦਾ, ਜਿਨ੍ਹਾਂ ਦੀ SIT ਬਣੀ ਨੇ ਉਹਨਾਂ ਨੂੰ ਸਜ਼ਾ ਦੇ ਦਿੱਤੀ ਸੱਜਣ ਕੁਮਾਰ ਨੂੰ। ਅੱਜ ਤੱਕ ਉਸ SIT ਜਿਹੜੀ ਮੋਦੀ ਸਾਹਿਬ ਨੇ ਬਣਾਈ ਆ ਉਹਦੀ ਕਿਸੇ ਨੂੰ ਸਜ਼ਾ ਨਹੀਂ ਹੋਈ। ਇਹ ਝੂਠ ਬੋਲਿਆ ਸੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ, ਇਹ ਗਰੇਵਾਲ ਸਾਹਿਬ ਨੇ ਮੰਨ ਲਿਆ, ਚੰਗੀ ਗੱਲ ਆ, ਧੰਨਵਾਦ ਕਰਦਾ ਮੈਂ ਇਹਨਾਂ ਦਾ। ਦੂਜੀ ਗੱਲ, ਜਦੋਂ ਇਹਨਾਂ ਨੂੰ ਲੋੜ ਪੈਂਦੀ ਹੈ ਸ਼੍ਰੋਮਣੀ ਕਮੇਟੀ ਦੀ ਜਾਂ ਦਿੱਲੀ ਸ਼੍ਰੋਮਣੀ ਕਮੇਟੀ ਦੀ, ਉਦੋਂ ਲੰਗਰ ਲਾਏ ਜੇ ਕਿਤੇ, ਉਹ ਕਹਿਣਗੇ ਅਕਾਲੀ ਦਲ ਦਾ ਪ੍ਰਧਾਨ ਖੜਾ ਹੋ ਕੇ ਕਹਿੰਦਾ ਸਾਨੂੰ ਕ੍ਰੈਡਿਟ ਹੈ ਅਸੀਂ ਲੰਗਰ ਲਵਾਏ। ਜੇ ਕੋਈ ਲੀਗਲ ਐਡ ਦਿੱਤੀ ਆ ਤਾਂ ਸ਼੍ਰੋਮਣੀ ਕਮੇਟੀ ਦਿੱਲੀ ਅਕਾਲੀ ਦਲ ਦਾ ਪ੍ਰਧਾਨ ਖੜਾ ਹੋ ਕੇ ਕਹਿੰਦਾ ਵੀ ਅਸੀਂ ਲਵਾਏ। ਪਰ ਹੁਣ ਜੇ ਕੋਈ ਮਤਾ ਪਾਤਾ, ਕਿਉਂਕਿ ਉਹਨੂੰ ਸੂਟ ਨਹੀਂ ਕਰਦਾ ਉਹ ਵੀ ਇੱਕ ਪਾਸੇ ਤੋਂ ਬੁਲਾਈ ਜਾਵਾਂ, ਆਪਣਾ ਸਮਝੌਤੇ ਦਾ ਰਾਹ ਵੀ ਰੱਖ ਲਵਾਂ, ਉਸ ਵਾਸਤੇ ਚੁੱਪ ਨੇ। ਇਸ ਕਰਕੇ ਇਹ ਡਬਲ ਪਾਲਸੀ ਆ ਔਰ ਡਿਊਲ ਗੇਮ ਹੈ, ਔਰ ਇਹਦੇ ਨਾਲ ਕਾਂਗਰਸ ਨੂੰ ਕੋਈ ਫਰਕ ਨਹੀਂ ਪੈਣਾ। ਠੀਕ ਹੈ ਸਨਵਾਰੀਆ ਸਾਹਿਬ, ਸੋਨਾਲੀ ਸਾਹਿਬ ਤੁਹਾਨੂੰ ਵੀ ਇਉਂ ਲੱਗਦਾ ਕਿ ਇਹ ਪੰਜਾਬ ਦੀ ਸਿਆਸਤ ਦੇ ਲਈ ਇਹ ਸਭ ਕੁਝ ਮਤੇ ਪੈ ਰਹੇ ਆ ਸੋਨਾਲੀ ਸਾਹਿਬ? ਬਿਲਕੁਲ, ਦੇਖੀਏ KP ਜੀ, ਮੈਂ ਹੁਣੇ ਆਪਦੇ ਜਵਾਬ ਦੇਣ ਤੋਂ ਪਹਿਲੇ ਹੁਣ ਰੋਪੜ ਸਾਹਿਬ ਕਹਿ ਰਹੇ ਸੀ ਬੜਾ ਪਿਆਰ। ਸਰ ਰੋਪੜ ਸਾਹਿਬ ਨੂੰ ਛੱਡੋ, ਸਰ ਰੋਪੜ ਸਾਹਿਬ ਦੇ ਸਵਾਲ ਦਾ ਜਵਾਬ ਥੋੜੀ ਆਪਾਂ ਦੇਣਾ। ਸਰ ਸੋਨਾਲੀ ਸਾਹਿਬ ਤੁਸੀਂ ਮੇਰੇ ਸਵਾਲ ਦਾ ਜਵਾਬ ਦਿਓ ਨਾ, ਮੈਂ ਰੋਪੜ ਸਾਹਿਬ ਤੋਂ ਸਵਾਲ ਕਰ ਲੂੰਗਾ ਨਾ। ਅਸਲ ਕੁਸੀ ਜਿਹੜੇ ਸਿੱਖਾਂ ਦੀ ਨਸਲ ਕੁਸੀ ਕੀਤੀ ਸੀ, ਤੁਸੀਂ ਕਿੱਥੇ ਗਏ ਸੀ? ਹੁਣ ਦੇਖੋ ਪ੍ਰਣਬ ਮੁਖਰਜੀ ਨੇ ਸਾਰੀ ਜ਼ਿੰਦਗੀ, ਸਰ ਆਪਾਂ ਫਿਰ ਰਿਪੀਟ ਕਰਦੇ ਪਏ ਆ ਸੋਨਾਰੀਆ ਸਾਹਿਬ, ਪਲੀਜ਼ ਇਦਾਂ ਨਾ ਕਰੋ ਸੋਨਾਰੀਆ ਸਾਹਿਬ, ਸੋਨਾਰੀਆ ਪਲੀਜ਼ ਸਰ, ਸੋਨਾਰੀਆ ਸਾਹਿਬ ਸਰ, ਸੋਨਾਰੀਆ ਸਾਹਿਬ ਪਲੀਜ਼ ਸਰ, ਸੋਨਾਰੀਆ ਸਾਹਿਬ ਸਾਰੀ ਭਾਸ਼ਾਏ ਸਾਰੇ ਧਰਮ ਚੰਗੀ ਤਰ੍ਹਾਂ ਚਲੂਗੇ ਸੋਨਾਰੀਆ ਸਾਹਿਬ, ਸੋਨਾਰੀਆ ਸਾਹਿਬ ਸਰ ਸਵਾਲ ਦੁਹਰਾ ਦਿੰਦਾ ਸਰ, ਮੈਂ ਆਈਡੀਓਲੋਜੀ ਹੈ ਜਿਹੜੀ ਗੁਰੂ ਬਾਣੀ, ਠੀਕ ਹੈ ਸਰ, ਸੋਨਾਰੀਆ ਸਾਹਿਬ, ਸੋਨਾਰੀਆ ਸਾਹਿਬ, ਸੋਨਾਰੀਆ ਸਾਹਿਬ, ਸੋਨਾਰੀਆ ਸਾਹਿਬ, ਸੋਨਾਰੀਆ ਸਾਹਿਬ ਨੂੰ ਫੋਲੋ ਕਰਕੇ, ਸੋਨਾਰੀਆ ਸਾਹਿਬ, ਸੋਨਾਰੀਆ ਸਾਹਿਬ, ਸੋਨਾਰੀਆ ਸਾਹਿਬ, ਸਰ ਸੁਣ ਲਓ, ਸਰ ਸੁਣ ਲਓ, ਬੜੇ ਸਿਆਣੇ ਹੋ ਸਰ ਤੁਸੀਂ ਤਾਂ। ਸੋਨਾਰੀਆ ਸਾਹਿਬ, ਇਹ ਤੁਹਾਨੂੰ ਲੱਗਦਾ ਕਿ ਪੰਜਾਬ ਦੀ ਸਿਆਸਤ ਵਾਸਤੇ ਜਾਂ ਪੂਰੇ ਮੁਲਕ ਦੇ ਵਿੱਚ ਘੱਟ ਗਿਣਤੀਆਂ ਦੀ ਸਿਆਸਤ ਵਾਸਤੇ ਮਤਾ ਪਿਆ BJP ਨੂੰ RSS ਨੂੰ ਕੀ ਲੱਗਦਾ? ਨਹੀਂ ਨਹੀਂ, ਦੇਖੀਏ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ BJP ਕੀ ਸਰਕਾਰ ਵਿੱਚ ਕਾਂਗਰਸ ਦੀ ਤਰ੍ਹਾਂ ਨਹੀਂ ਕਿ ਉਹ ਨਸਲ ਕੁਸੀ ਜਿਹੜੇ ਘੱਟ ਕਿਸ਼ਤੀਆਂ ਦੇ ਲੋਕ। ਸੋਨਾਰੀਆ ਸਾਹਿਬ, ਸੋਨਾਰੀਆ ਸਾਹਿਬ, ਸੋਨਾਰੀਆ ਸਾਹਿਬ, ਤੁਸੀਂ ਆਪਦੇ ਸਵਾਲ ਦਾ ਜਵਾਬ ਕਿਉਂ ਨਹੀਂ ਦਿੰਦੇ ਪਏ? ਸੋਨਾਰੀਆ ਸਾਹਿਬ, ਇਹ ਕਾਂਗਰਸ ਦੀ ਡਿਬੇਟ ਨਹੀਂ ਹੈਗੀ ਸਰ, ਕਾਂਗਰਸ ਦੀ ਡਿਬੇਟ ਨਹੀਂ ਹੈਗੀ ਸਰ ਇਹ। ਸੋਨਾਰੀਆ ਸਾਹਿਬ, ਤੁਹਾਡਾ ਤੁਹਾਨੂੰ ਸਵਾਲ ਕਰ ਰਿਹਾ ਸਰ, ਮੈਂ ਤੁਹਾਡੇ ਕੋਲ ਜਵਾਬ ਨਹੀਂ ਹੈਗਾ ਸੋਨਾਰੀਆ ਸਾਹਿਬ, ਜਵਾਬ ਨਹੀਂ ਹੈਗਾ। ਮੈਂ ਕਹਦਾ ਜਵਾਬ, ਇਹ ਸਿਆਸੀ ਮਤਾ ਸੋਨਾਰੀਆ ਸਾਹਿਬ? ਨਹੀਂ ਨਹੀਂ, ਮੈਂ ਦੇਖੋ ਇਹ ਤੋਂ ਸ੍ਰੀ ਗੁਰੂ SGPC ਜਿਹੜੀ ਕਹੂਗੀ, ਅਸੀਂ ਇਹ ਕਹਿ ਰਹੇ ਹਾਂ ਕਿ ਜੇ ਕੋਈ ਉਹਨਾਂ ਨੂੰ ਲੱਗਦਾ ਕਿ ਅਸੀਂ, ਠੀਕ ਹੈ ਸਰ, ਸੋਨਾਰੀਆ ਸਾਹਿਬ, ਠੀਕ ਹੈ ਸਰ, ਸੋਨਾਰੀਆ ਸਾਹਿਬ ਤੁਹਾਡੇ ਕੋਲ ਮੇਰੇ ਸਵਾਲ ਦਾ ਜਵਾਬ ਨਹੀਂ ਹੈਗਾ ਸਰ, ਮੈਂ ਸਮਝ ਗਿਆ ਸਰ, ਮੈਂ ਸਮਝ ਗਿਆ ਸਰ, ਆਪਾਂ ਵਕਤ ਨਾ ਬਰਬਾਦ ਕਰੀਏ ਸੋਨਾਰੀਆ ਸਾਹਿਬ, ਵਕਤ ਨਾ ਬਰਬਾਦ ਕਰੀਏ, ਨਾ ਦਿਓ ਜਵਾਬ, ਕੋਈ ਦਿੱਕਤ ਨਹੀਂ ਸਰ, ਸਿਧਾਂਤ ਤੁਹਾਨੂੰ ਹੱਕ ਦਿੰਦਾ ਸਰ, ਸਵਾਲ ਹੈ, ਠੀਕ ਠੀਕ ਹੈ ਸਰ, ਸੋਨਾਰੀਆ ਸਾਹਿਬ, ਠੀਕ ਹੈ ਸਰ, ਠੀਕ ਹੈ। ਗਰੇਵਾਲ ਸਾਹਿਬ, ਇੱਕ ਆਖਰੀ ਕਮੈਂਟ ਤੁਹਾਡਾ ਚਾਹੀਦਾ। ਗਰੇਵਾਲ ਸਾਹਿਬ, ਤੁਸੀਂ ਸ਼ੁਰੂ 'ਚ ਕਿਹਾ ਸੀਗਾ ਕਿ ਭਾਰਤ ਸਰਕਾਰ ਨੂੰ ਅਸੀਂ ਤੁਹਾਡੇ ਲਈ ਦੱਸ ਰਹੇ ਹਾਂ, ਮੈਂ ਥੋੜ੍ਹਾ ਜਿਹਾ ਗਰੇਵਾਲ ਸਾਹਿਬ ਸਮਝਣਾ ਚਾਹੁੰਦਾ, ਇੱਕ ਪਾਸੇ ਲੈਂਦੇ ਭਾਰਤ ਸਰਕਾਰ ਨੂੰ ਸੁਚੇਤ ਕਰਦੇ ਹਾਂ, ਉਹ ਮਤਾ ਆਪਦੇ ਕੋਲ ਹੀ ਰੱਖ ਲਓਗੇ ਤੁਸੀਂ ਸਰ,
ਦੇਖੋ ਕੋਈ ਵੀ ਗੱਲ ਹੈ ਜੀ ਉਹ ਗੱਲ ਤੁਹਾਡੇ ਮਾਧਿਅਮ ਰਾਹੀਂ ਜਾਣੀ ਚਾਹੀਦੀ ਆ ਉਸ ਤੋਂ ਬਾਅਦ ਉਸ ਤੇ ਲਾਗੂ ਹੋਣਾ ਚਾਹੀਦਾ ਲੋਕਾਂ ਦੇ ਵਿਚਾਰ ਇਹ ਆਉਣੀ ਚਾਹੀਦੀ ਦੇਖੋ ਮੈਂ ਇੱਕ ਗੱਲ ਤੁਹਾਨੂੰ ਇਹ ਮੈਨੂੰ ਇੱਥੋਂ ਦੋ ਕੁਛ ਸਕਿੰਟ ਦੇ ਦਿਓ ਸਲਾਰੀਆ ਸਾਹਿਬ ਨੇ ਬੀਬੀ ਜਗੀਰ ਕੌਰ ਦੀ ਕਿੰਨਾ ਸਤਿਕਾਰ ਕੀਤਾ ਬੜੇ ਚੰਗੇ ਸ਼ਬਦ ਵਰਤੇ ਉਦੋਂ ਬਾਅਦ ਆਪਣੇ ਰੋਪੜ ਸਾਹਿਬ ਨੇ ਇਹ ਗੱਲ ਤੋਂ ਕਿਸੇ ਹਿਸਾਬ ਨਾਲ ਇਸ ਦੀ ਹਮਾਇਤ ਕਰਤੀ ਹੈ ਕਿ ਇਹ ਸ਼੍ਰੋਮਣੀ ਕਮੇਟੀ ਦਾ ਮਸਲਾ ਤੇ ਦੇਖੋ ਸਭ ਤੋਂ ਵਧੀਆ ਗੱਲ ਆ ਆਪਣੇ ਮਾਲੀ ਸਾਹਿਬ ਨੇ ਕੀਤੀ ਆ ਮੈਂ ਨੀ ਕਹਿੰਦਾ ਸਿਆਸਤ ਆ ਪਰ ਇਹਨਾਂ ਦੇ ਕਹਿਣ ਦੇ ਵਿੱਚ ਇੱਕ ਬਹੁਤ ਕੀਮਤੀ ਗੱਲ ਆਈ ਆ ਇਹਨਾਂ ਨੇ ਕਿਹਾ ਕਈ ਸਿਆਸੀ ਫੈਸਲੇ ਵੀ ਚੰਗੇ ਫੈਸਲੇ ਹੁੰਦੇ ਆ ਸੋ ਮੈਂ ਇਹ ਗੱਲ ਕਰਦਾ ਇਸ ਗੱਲ ਨੂੰ ਸਿਆਸਤ ਨਾਲ ਨਾ ਜੋੜਿਆ ਜਾਵੇ ਇਹ ਹਿੰਦੁਸਤਾਨ ਦੇ ਇਸ ਜਿਵੇਂ ਕਹਿੰਦੇ ਹੁੰਦੇ ਆ ਹੋਣ ਦਾ ਮਸਲਾ ਹਿੰਦੁਸਤਾਨ ਦੀਆਂ ਵੱਖ ਵੱਖ ਪਾਰਟੀਆਂ ਵੱਖ ਵੱਖ ਧਰਮਾਂ ਦੇ ਲੋਕ ਹਿੰਦੂ ਰਾਸ਼ਟਰ ਦੀ ਮੁਖਾਲਫਤ ਕਰਦੇ ਆ ਇਸੇ ਤਹਿਤ ਹੀ ਅਸੀਂ ਵੀ ਇਹ ਗੱਲ ਕੀਤੀ ਆ ਸਾਡਾ ਇਹ ਫਰਜ਼ ਬਣਦਾ ਇਸ ਗੱਲ ਨੂੰ ਕੋਈ ਵੋਟ ਰਾਜਨੀਤੀ ਨਾਲ ਜੁੜ ਜਾਵੇ ਮੈਂ ਸਵਾਲ ਤੋਂ ਪੁੱਛਣਾ ਚਾਹੁੰਦਾ ਇਹ ਗੱਲ ਜੁੜ ਜੀ ਬਈ ਜੇ ਅਸੀਂ ਇਸ ਦੇ ਵਿੱਚ ਇਹ ਮਤਾ ਪਾ ਕੇ ਹਿੰਦੂਆਂ ਨੂੰ ਭੰਡਣਾ ਚਾਹੁੰਦੇ ਆ ਤੇ ਫਿਰ ਅਸੀਂ ਵੋਟਾਂ ਕਿਹਦੀਆਂ ਲੈਣੀਆਂ ਚਲੋ ਕੀ ਅਕਾਲੀ ਦਲ ਨੂੰ ਹਿੰਦੂ ਵੋਟ ਨਹੀਂ ਪਾਉਂਦਾ ਕਿਰਪਾ ਕਰਕੇ ਇਸ ਮਤੇ ਦੇ ਸਹੀ ਅਰਥਾਂ ਨੂੰ ਸਮਝਿਆ ਜਾਵੇ ਅਸੀਂ ਇਸ ਹਿੰਦੁਸਤਾਨ ਦੇ ਅੰਦਰ ਹਿੰਦੂ ਰਾਸ਼ਟਰ ਦੀ ਮੁਖਾਲਫਤ ਕਰਦੇ ਹਾਂ ਕੋਈ ਵੀ ਧਰਮ ਜਿਹੜਾ ਵਾ ਚਲੋ ਠੀਕ ਆਪਣੇ ਤੇ ਸਨਮਾਨ ਜਾਣ ਕਾ ਤੇ ਉਹਦੇ ਚ ਧਰਮ ਦੇ ਵਿੱਚ ਸਿੱਧੇ ਤੌਰ ਤੇ ਦਖਲ ਨਹੀਂ ਦੇਣਾ ਚਾਹੀਦਾ ਮੈਂ ਇਸ ਗੱਲ ਦੀ ਗਰੇਵਾਲ ਸਾਹਿਬ ਵੈਸੇ ਮੈਨੂੰ ਸਵਾਲ ਨਹੀਂ ਪੁੱਛਣਾ ਚਾਹੀਦਾ ਸੀਗਾ ਪਰ ਪਤਾ ਨਹੀਂ ਮੈਨੂੰ ਲੱਗਦਾ ਕਿ ਪੁੱਛ ਲੈਣਾ ਚਾਹੀਦਾ ਹਿੰਦੂ ਰਾਸ਼ਟਰ ਦੀ ਤੁਸੀਂ ਮੁਖਾਲਫਤ ਕਰਦੇ ਹੋ ਖਾਲਿਸਤਾਨ ਦੀ ਹਮਾਇਤ ਕਰਦੇ ਹੋ ਨਹੀਂ ਜੀ ਕਦੋਂ ਖਾਲਿਸਤਾਨ ਦੀ ਗੱਲ ਦੀ ਹਮਾਇਤ ਕੀਤੀ ਹੈ ਠੀਕ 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 ਹੈ ਸਰ ਠੀਕ ਮਾਲੀ ਸਾਹਿਬ ਆਪਾਂ ਚਰਚਾ ਸਮਾਪਤ ਕਰਨੀ ਹੈ ਸਰ ਤੁਸੀਂ ਸਰ ਇਸ ਚਰਚਾ ਦੇ ਸ਼ੁਰੂ ਵਿੱਚ ਕਹਿਤਾ ਸੀ ਸਿਆਸੀ ਮਤਾ ਹੈ ਸਰ ਵਿੱਚ ਤੁਸੀਂ ਨਾਲ ਇਹ ਵੀ ਕਹਿਤਾ ਕਿ ਕੁਝ ਮਤੇ ਆ ਜਿਹੜੇ ਉਹ ਚੰਗੇ ਵੀ ਹੁੰਦੇ ਆ ਸਿਆਸਤ ਲਈ ਵੀ ਚੰਗੇ ਹੋ ਸਕਦੇ ਆ ਕੌਮ ਲਈ ਵੀ ਚੰਗੇ ਹੋ ਸਕਦੇ ਮਾਲੀ ਸਾਹਿਬ ਸਰ ਇਸ ਮਤੇ ਨੂੰ ਹੁਣ ਕਿਹੜੇ ਚਸ਼ਮੇ ਨਾਲ ਦੇਖਾਂ ਮੈਂ ਜਿਹੜੇ ਆਪਦੇ ਦਰਸ਼ਕਾਂ ਨੂੰ ਮੈਂ ਦੱਸ ਸਕਾਂ ਜਿਹੜੇ ਪ੍ਰੋਗਰਾਮ ਦੇਖਦੇ ਪਏ ਆ ਵੀ ਇਹ ਮਤਾ ਭਾਈ ਤੁਹਾਡੇ ਲਈ ਪਿਆ ਕੌਮ ਲਈ ਪਿਆ ਕੁਰਸੀ ਲਈ ਪਿਆ ਕਾਹਦੇ ਲਈ ਪਿਆ ਸਰ ਕਿਵੇਂ ਦੱਸਾਂ ਉਹਨਾਂ ਨੂੰ ਮੈਂ ਇਹ ਮਤਾ ਇਸ ਕਰਕੇ ਮੁੜ ਕੇ ਉਭਾਰਿਆ ਗਿਆ ਕਿ ਪੰਜਾਬ ਦੇ ਵਿੱਚ ਆਉਣ ਵਾਲੀ ਸਿਆਸਤ ਆ ਜਿਹੜੀ ਉਹਨੂੰ ਕਿਹੜੀਆਂ ਲੀਹਾਂ ਤੇ ਤੋਰਿਆ ਜਾਣਾ ਚਾਹੀਦਾ ਇਹਨੂੰ ਹਿੰਦੂ ਵਿਰੋਧੀ ਮਤਾ ਕਹਿਣਾ ਵੀ ਸਹੀ ਨਹੀਂ ਹੈ ਪਰ ਇਹ ਸਿੱਖਾਂ ਦੀ ਹੋਂਦ ਨੂੰ ਖਤਰੇ ਦਾ ਸਵਾਲ ਉਭਾਰ ਰਿਹਾ ਜਿਹਦੇ ਵਿੱਚੋਂ ਇਸ ਕਿਸਾਨ ਅੰਦੋਲਨ ਦੌਰਾਨ ਜਿਹੜਾ ਪੰਜਾਬ ਪੰਜਾਬੀ ਆਪਣੇ ਮੂਲ ਵੱਲ ਮੁੜੀ ਆ ਜਿਹੜਾ ਹਰਿਆਣਾ ਕਹਿ ਰਿਹਾ ਅਸੀਂ ਤਾਂ ਇਕੱਠੇ ਸੀ ਸਾਨੂੰ ਧੱਕੇ ਨਾਲ ਅੱਡ ਕੀਤਾ ਜਿਹੜੇ ਪਾਕਿਸਤਾਨ ਪੰਜਾਬ ਚੋਂ ਗੀਤ ਆ ਰਹੇ ਨੇ ਵੀ ਸਾਡਾ ਦੇਸ਼ ਪੰਜਾਬ ਵੰਡਿਆ ਤਾਂ ਇਹ ਦੋ ਦੇਸ਼ ਬਣੇ ਜਿਹੜੀ ਉਹ ਭਾਵਨਾ ਉੱਭਰ ਰਹੀ ਆ ਪੰਜਾਬੀ ਦੀ ਸਾਂਝ ਵਾਲੀ ਉਹਦੇ ਵਿੱਚੋਂ ਇਹ ਸਿੱਖ ਮਨੋਰਟੀ ਵਾਲਾ ਇਸ਼ੂ ਆ ਜਿਹੜਾ ਉਹਨੂੰ ਉਭਾਰਨਾ ਚਾਹੁੰਦੇ ਆ ਭਾਰਤੀ ਜਨਤਾ ਪਾਰਟੀ ਸਿਆਸੀ ਤੌਰ 'ਤੇ ਹਿੰਦੂਆਂ ਨੂੰ ਖਤਰੇ ਦਾ ਮਾਮਲਾ ਉਭਾਰਨਾ ਚਾਹੁੰਦੀ ਆ ਮੂਲ ਰੂਪ ਦੇ ਵਿੱਚ ਇਹ ਮਸਲਾ ਇਹ ਆ ਵੀ ਭਾਰਤ ਦੇਸ਼ ਕਿਹੋ ਜਿਹਾ ਹੋਣਾ ਚਾਹੀਦਾ ਦੋਵੇਂ ਸਿਧਾਂਤ ਨੇ ਕੇਪੀ ਸਾਹਿਬ ਸਰ ਵਾਧਾ ਮਿੰਟ ਦਿਓ ਇੱਕ ਸਿਧਾਂਤ ਆ ਇਹ ਸੂਬਿਆਂ ਦੀ ਯੂਨੀਅਨ ਆ ਅਨੇਕਤਾ 'ਚ ਏਕਤਾ ਇੱਕ ਸਿਧਾਂਤ ਇਹ ਆ ਭਾਰਤ ਆ ਜਿਹੜਾ ਉਹ ਮਹਾਨ ਆ ਭਾਰਤੀ ਰਾਸ਼ਟਰਵਾਦ ਮਹਾਨ ਆ ਦੂਜੀ ਗੱਲ ਇਹ ਆ ਉਹ ਕਹਿੰਦੇ ਏਕਤਾ 'ਚ ਅਨੇਕਤਾ ਅਨੇਕਤਾ 'ਚ ਏਕਤਾ ਨਹੀਂ ਇਹਦੇ ਵਿੱਚੋਂ ਇੱਕ ਸਿਧਾਂਤ ਇਹ ਆ ਗੁਲਦਸਤਾ ਰਹਿਣਾ ਚਾਹੀਦਾ ਦੂਜਾ ਸਿਧਾਂਤ ਇਹ ਆ ਵੀ ਇਹ ਵੀ ਇੱਕ ਰੰਗ ਤਿਰੰਗਣਾ ਚਾਹੀਦਾ ਪਰ ਉਹ ਇੱਕ ਰੰਗ 'ਚ ਆ ਰਹੇ ਸੀ ਤਾਂ ਵਿਚਾਰਿਆਂ ਦੇ ਰੰਗ 'ਚ ਰੰਗ ਰਹੀ ਆ ਫੈਸਲੇ ਤਾਂ ਮੋਦੀ ਸਰਕਾਰ ਕਰ ਰਹੀ ਹੈ ਨਾ ਜਾਂ ਕਾਂਗਰਸ ਸਰਕਾਰ ਨੇ ਕੀਤੇ ਨੇ ਨਾ ਪਹਿਲਾਂ ਜੇ ਅੱਜ ਖੇਤੀ ਦਾ ਖੇਤਰ ਮੋਦੀ ਨੇ ਖੋਇਆ ਤਾਂ ਕਾਂਗਰਸ ਨੇ ਸਿੱਖਿਆ ਦਾ ਖੇਤਰ ਵੀ ਖੋਇਆ ਨਾ ਜੀ ਮਾਲੀ ਸਾਹਿਬ ਮਾਲੀ ਸਾਹਿਬ ਉਸ ਮਾਮਲੇ ਵੱਲ ਜਾਣ ਦੀ ਲੋੜ ਆ ਇੱਕ ਧਾਰਮਿਕ ਘੱਟ ਗਿਣਤੀਆਂ ਨੂੰ ਖਤਰਾ ਹੈ ਜਦੋਂ ਤੁਸੀਂ ਪਛਾਣਾ ਮਿਟੋਗੇ ਪਰ ਇਹ ਪੰਜਾਬੀਅਤ ਨੂੰ ਵੀ ਖਤਰਾ ਬੰਗਾਲੀ ਨੂੰ ਵੀ ਖਤਰਾ ਕੰਨੜ ਨੂੰ ਵੀ ਖਤਰਾ ਮਰਾਠੇ ਨੂੰ ਵੀ ਖਤਰਾ ਤਾਮਿਲ ਨੂੰ ਵੀ ਖਤਰਾ ਠੀਕ ਮਾਲੀ ਸਾਹਿਬ ਇੱਕ ਦਾ ਮਤਲਬ ਹੁੰਦਾ ਕਹਿੰਦੇ ਚੁੱਪ ਦਾ ਮਤਲਬ ਹੁੰਦਾ ਹਮਾਇਤ RSS ਚੁੱਪ ਬੈਠੀ ਹੈ ਇਸ ਮਤੇ 'ਤੇ ਇਹਦਾ ਮਤਲਬ ਉਹਨਾਂ ਦੀ ਹਮਾਇਤ ਆ ਵੀ ਭਾਈ ਠੀਕ ਕਰਦੇ ਪਏ ਤੁਸੀਂ ਅਸੀਂ ਹਿੰਦੂਆਂ ਨੂੰ ਡਰਾ ਰਹੇ ਹਾਂ ਇਹ ਸਿੱਖਾਂ ਦੀ ਗੱਲ ਕਰਦੇ ਪਏ ਆ ਇੱਦਾਂ ਸਮਝਾ ਮਾਲੀ ਸਾਹਿਬ ਬਿਲਕੁਲ ਜੀ ਇਹ ਪਾਸ ਦੇ ਕੇ ਖੇਡਣ ਵਾਲੀ ਸਿਆਸੀ ਗੇਮ ਆ ਤੇ ਭਾਰਤੀ ਰਾਸ਼ਟਰਵਾਦ ਆ ਜਿਹੜਾ ਭਾਰਤੀ ਰਾਸ਼ਟਰਵਾਦ ਇੱਕ ਬੱਚੇ ਖਾਣੀ ਸੱਪਣੀ ਆ ਇਹਦੇ ਵਿੱਚ ਉਹਦੀ ਜਾਨ ਭਰਦੀ ਆ ਜਦੋਂ ਇੱਕ ਦੁਸ਼ਮਣ ਦੇਸ਼ ਤੋਂ ਖੜਾ ਕਰੇ ਤੇ ਬਾਹਰਲੇ ਨਾਲ ਲਿੰਕ ਜੋੜੇ ਕਾਂਗਰਸ ਨੇ ਸਿੱਖ ਖੜੇ ਕੀਤੇ ਹੋਏ ਸੀ ਇਹਨਾਂ ਨੇ ਮੁਸਲਮਾਨ ਤੇ ਕਸ਼ਮੀਰ ਖੜਾ ਕਰ ਲਿਆ ਹੁਣ ਇਹ ਖਾਲਿਸਤਾਨ ਨੂੰ ਖੜਾ ਕਰਨਾ ਚਾਹੁੰਦੇ ਆ ਗੱਲ ਤਾਂ ਇਹੀ ਆ ਪੰਜਾਬੀ ਚ ਸਿੱਧੀ ਗੱਲ ਆ ਬਾਲਾ ਕੋਈ ਰੌਲਾ ਨਹੀਂ ਹੈ ਚਲੋ ਚਲੋ ਬਹੁਤ ਧੰਨਵਾਦ ਮਾਲੀ ਸਾਹਿਬ ਤੁਹਾਡਾ ਗਰੇਵਾਲ ਸਾਹਿਬ ਤੁਹਾਡਾ ਬਹੁਤ ਧੰਨਵਾਦ ਸੋਨਾਰੇ ਸਾਹਿਬ ਤੁਹਾਡਾ ਬਹੁਤ ਧੰਨਵਾਦ ਸੁਦੇਸ਼ ਸਿੰਘ ਰੋਪੜ ਤੁਹਾਡਾ ਬਹੁਤ ਧੰਨਵਾਦ ਇਹ ਮਤਾ ਪਿਆ ਇਸ ਮਤੇ ਦਾ ਏਜੰਡਾ ਕੀ ਹੈ ਇਸ ਡਿਬੇਟ ਨੇ ਤੁਹਾਨੂੰ ਸਭ ਕੁਝ ਸਾਫ਼ ਕਰ ਦਿੱਤਾ ਇਸ ਲਈ ਮਸਲੇ ਨੂੰ ਸਮਝੋ ਕੌਮ ਦਾ ਮਸਲਾ ਕਿੰਨਾ ਕੁਰਸੀ ਦਾ ਮਸਲਾ ਕਿੰਨਾ ਜੋ ਤੁਸੀਂ ਸਮਝ ਆਉਂਗੇ ਇਹ ਸਿਆਸਤ ਨੂੰ ਵੀ ਸਮਝਾ ਦਿਓ ਕਿ ਭਾਈ ਜਿਹੜੀ ਚੀਜ਼ਾਂ ਤੁਸੀਂ ਕਰਦੇ ਪਿਓ ਸਾਨੂੰ ਸਮਝ ਆ ਰਹੀ ਹੈ
हुण तुसी समझना, इस चर्चा में सब कुछ साफ कर दिता गया, कोई सवाल लुकोया नहीं गया। बहुत धन्यवाद।